तू मेरे गुरु के प्यारे। आए मिल गुरसिख, आए मिल, आए मिल। आए मिल गुरसिख, आए मिल, तू मेरे गुरु के प्यारे प्रोग्राम लेके दास दविंदर सिंह सोढ़ी हाज़र है। तुसी जानते हो इस प्रोग्राम विच मैं तुहानू उन्हां महान शख्सियतां नाल मिलांदा हाँ जिन्हां ने गुरमत दे प्रचार ते प्रसार हित अपना बड़बुला योगदान पाया है। अज साडे स्टूडियो विच सिख पंथ दे महान कीर्तनीए भाई गुरमीत सिंह जी शांत आए ने। बहुत खुशी दी गल है अजकल तुसी उन्हां नू श्री दरबार साहब तो कीर्तन करदिया सुनते हो। मैं जी कह लवां धन गुरु रामदास पातशाह जी दे दरों करों साडे तुहाडे लई असीसां लै के शांत साहब आए ने, उन्हां नाल मैं तुहाडे सांझ पा रहा हाँ। भाई साहब जी वाहेगुरु जी का खालसा वाहेगुरु जी की फतेह। बहुत खुशी हुई तुसी साडे स्टूडियो विच आए ते मैनू इस गल की भी बहुत खुशी है बई तुसी श्री दरबार साहब गुरु रामदास पातशाह जी के दर कर उत्थे बैठ के कीर्तन करते हो। हाँ जी, ते थानू ये सुभाग प्राप्त होया उत्थे कीर्तन करन दा। हाँ जी, कीर्तन ते तुसी पहला भी करते सी, असी थानू पहला भी सुनते हाँ, पर हुण जिसी तुसी हुण जिस तुसी मुकाम ते हो ये बहुत बड़ी गल है। हाँ जी, ते आपां अपनी गलबात ही इत्थों शुरू करिए क्योंकि डिठे सभे थाव नहीं तुझे हाँ। हाँ बिल्कुल, उस दर घर वर्गा दूजा कोई दर घर नहीं। पहला भी कीर्तन करते सी, हुण किस तरह महसूस करते हो तुसी? सब तो पहला तो मैं सब संगतां नूं ते जो असी अज फतेह टीवी ते दास नूं एक मौका मिलिया हाजिर होया मैं, साडे सत्कारयोग भाई साहब भाई दविंदर सिंह जी सोढ़ी साहब जी वो साडे नाल बैठे हन। तो मैं फतेह की सांझ पाँदा होया एक कुरबाई के रूप में फतेह गजावगा। तो सारी संगत फतेह टीवी का बहुत धन्यवाद जिन्होंने सुंदर उपराला किया है। तो माणयोग सत्कारयोग साडे पिता जी यानी किशन सिंह जी शांत उन्होंने ये रुबाई लिखी तो कहते पुत्र जदों भी कितने प्रोग्राम से जाओ तो जदों कि फतेह की सांझ पाओ तो आ रुबाई जरूर बोलिया करो। रुबाई बड़ी सोहनी है, रुबाई सुनते सार ही वह जरा मुकाम जरा खत्म होंदा है पंक्ति का चलन वो जाके फतेह तो खत्म है। वो देखो आनंददायक बड़ी चीज़ है, सारे ध्यान दे नाल फतेह गजाउणी आ। वाहिगुरू वाहिगुरू हरदम बोलन जो वो दे रंग रते, वाहिगुरू वाहिगुरू हरदम बोलन जो वो दे रंग रते, कलमल काश्त उस दे मिटदे जिस दे खैरां सत्ते, पी अमृत गुरु कलगी धरदा शांत जोश हो बोले, वाहिगुरू जी का खालसा वाहिगुरू जी की फतेह। ये फतेह टीवी करके मैनू सब तो पहला ये रुबाई याद आई कि ये फतेह टीवी जो ये बड़ा सुंदर उपराला ते गुरबाणी का प्रचार प्रसार करने हित चलिया है जी, ये बहुत ही उत्तम गल है जी। सो तुसाने ये सवाल किया कि हरिमंदर साहब सेवा आरंभी है, बड़ी अत्यंत खुशी हुई कि भागा वाला वो दर है जिस दर से धन गुरु रामदास महाराज के घर उस रजिस्टर से हाजिरी साडा नाम लिखा गया कि बड़े सालों तो भी 25 साल तो तकरीबन 1980 तो मैं दास कीर्तन की सेवा बचपन तो निभा रहा जी जी। तो बड़ा कीर्तन किया, बड़ी वार ही सिख पंथ ने भी आख्या, स्रोत्या ने भी आख्या, प्रेमिया ने भी भाई साहब जी हरिमंदर साहब सेवा करो, हरिमंदर साहब सेवा करो, दरबार साहब तुहानू सुनिया करिए। तो करीब करीब 25 साल तो 20 साल तो हरिमंदर साहब कोई मनाई नहीं, श्रोमणी कमेटी सारे कहते सन कि जदों आओ तुम इतने हरिमंदर साहब कीर्तन कराया करो दी दी। पर पक्के तौर पर सेवा कभी कोई इदा भागा च नहीं सी, मन नहीं बनया। तो जदों भाग जागे तो सतगुरु गुरु रामदास महाराज कृपा हुई तो उन्होंने अपने स्थान से सानू सेवा बख्शी है, आनंद बड़ा आया जी जी। ये हुण उत्थे असीं होर स्टेजा ते किते गुरुद्वारां विच किते कोई बंदिश एक गाईए ते स्रोतियां दी कमी होण कारण एक बंदिश गा के ते फिर
ਰੀਤ ਰਤਨਾਵਲੀ ਦੇ ਹਿਸਾਬ ਦੇ ਨਾਲ ਦੋ ਚਾਰ ਰੀਤਾਂ ਵੀ ਗਾ ਦਈਦੀਆਂ, ਲੇਕਿਨ ਜਦੋਂ ਦਰਬਾਰ ਸਾਹਿਬ ਗੁਰੂ ਰਾਮਦਾਸ ਦੇ ਚਰਨਾਂ 'ਚ ਕੀਰਤਨ ਕਰੀਏ ਤਾਂ ਫਿਰ ਇਹ ਇੱਛਾ ਹੀ ਨਹੀਂ ਰਹਿੰਦੀ ਵੀ ਕੋਈ ਸਧਾਰਨ ਰੀਤ ਗਾ ਕੇ ਅਤੇ ਸੰਗਤਾਂ ਨੂੰ ਮੋਹਿਤ ਕਰ ਲਈਏ। ਉੱਥੇ ਤਾਂ ਇਹੀ ਆ ਵੀ ਕਲਯੁਗ ਮੈਂ ਕੀਰਤਨ ਪ੍ਰਧਾਨਾਂ ਗੁਰਮੁਖ ਜਪੀ ਲਾਏ ਧਿਆਨਾਂ, ਅਤੇ ਸਤਿਗੁਰੂ ਜੀ ਕਹਿੰਦੇ ਰਾਗਬੱਧ ਕੀਰਤਨ ਕਰੋ। ਅਤੇ ਉੱਥੇ ਫਿਰ ਇੰਨੀਆਂ ਬੰਦਿਸ਼ਾਂ ਗਾਇਨ ਕਰ ਕਰਕੇ ਜੋ ਸਾਡੇ ਅੰਦਰ ਹਿਰਦੇ 'ਚ ਆਉਣਾ ਪੁਰਾਣੀਆਂ ਬੰਦਿਸ਼ਾਂ ਪਈਆਂ, ਇੰਨਾ ਖਜ਼ਾਨਾ, ਉਹ ਫਿਰ ਹੁਣ ਉੱਥੇ ਕੱਢਣ ਦਾ ਮੌਕਾ ਮਿਲ ਰਿਹਾ ਵੀ ਅਸੀਂ ਗਾਉਣ ਦਾ ਮੌਕਾ ਮਿਲ ਰਿਹਾ। ਅਤੇ ਮੈਨੂੰ, ਮੈਂ ਜਿਵੇਂ ਸੁਣਿਆ ਬਈ ਇੱਕ ਜਿਹੜਾ ਤੁਹਾਡਾ ਵਿਲੱਖਣ ਅੰਦਾਜ਼ ਹੈ, ਤੁਸੀਂ ਰਾਗ ਗਾਉਂਦੇ ਹੋ ਸਤਿਗੁਰਾਂ ਦੀ ਕਿਰਪਾ, ਪਰ ਇਹ ਵੀ ਮੈਨੂੰ ਲੱਗਦਾ ਮੇਰੀ ਜ਼ਿੰਦਗੀ 'ਚ ਤਾਂ ਪਹਿਲੀ ਵਾਰੀ ਵੀ ਤੁਸੀਂ ਹਰਿਮੰਦਰ ਸਾਹਿਬ ਕੀਰਤਨ ਕੀਤਾ 31 ਰਾਗਾਂ ਦਾ। ਆਹੋ ਜੀ, ਉਹ ਤੁਸੀਂ ਸੁਣਿਆ, ਸਾਰਿਆਂ ਸੁਣਿਆ, ਇਹ ਅਸੀਂ ਸਮਝਦੇ ਹਾਂ ਕੋਈ ਕਮਾਲ ਅਸੀਂ ਕੋਈ ਨਹੀਂ ਕੀਤਾ, ਇਹ ਤਾਂ ਗੁਰੂ ਰਾਮਦਾਸ ਮਹਾਰਾਜ ਨੇ ਕਮਾਲ ਕੀਤਾ ਵੀ ਪੂਰੇ 31 ਰਾਗ ਸੰਪੂਰਨ ਗਾਏ। ਹਾਂ, ਉਹ ਕਰਾਮਾਤ ਹੀ ਹੋ ਗਈ। ਦੇਖੋ ਸਤਿਗੁਰਾਂ ਨੇ ਇਸ ਤਰ੍ਹਾਂ ਹੋਇਆ ਕਿ ਅਸੀਂ ਬੈਠੇ ਬੈਠੇ ਦਫ਼ਤਰ ਦੇ ਵਿੱਚ ਗੱਲ ਕੀਤੀ, ਪ੍ਰਧਾਨ ਸਾਹਿਬ ਅਵਤਾਰ ਸਿੰਘ ਜੀ ਮੱਕੜ ਸਾਹਿਬ ਕਹਿੰਦੇ ਵੀ ਤੁਸੀਂ ਡਿਊਟੀ 'ਤੇ ਨਿਯੁਕਤ ਕੀਤੇ ਗਏ ਜੋ, ਅਤੇ ਤੁਸੀਂ ਬਸ ਅੱਜ ਹੀ ਇੱਕ ਘੰਟੇ 'ਚ ਨਿਯੁਕਤੀ ਹੋ ਗਈ, ਅਤੇ ਕਹਿੰਦੇ ਵੀ ਤੁਸੀਂ ਹਰਿਮੰਦਰ ਸਾਹਿਬ ਦਰਸ਼ਨ ਜੋੜੀ 'ਤੇ ਜਾਓ ਅਤੇ ਹਾਜ਼ਰੀ ਲਾਓ ਅਤੇ ਕੀਰਤਨ ਸ਼ੁਰੂ ਕਰੋ। ਮੈਂ ਕਿਹਾ ਜੀ, ਮੇਰੀ ਹੱਥ ਜੋੜ ਕੇ ਬੇਨਤੀ ਹੈ ਵੀ ਮੈਂ ਓਨੀ ਦੇਰ ਹਰਿਮੰਦਰ ਸਾਹਿਬ ਕੀਰਤਨ ਦੀ ਸੇਵਾ ਨਹੀਂ ਕਰਾਂਗਾ ਜਿੰਨੀ ਦੇਰ ਮੈਂ ਸ੍ਰੀ ਰਾਗ ਤੋਂ ਲੱਗ ਕੇ ਅਤੇ ਜੈਜਾਵੰਤੀ ਤੱਕ ਰਾਗ ਨਹੀਂ ਗਾਇਨ ਕਰਦਾ, ਡਿਊਟੀ 'ਤੇ ਮੈਂ ਓਨੀ ਦੇਰ ਨਹੀਂ। ਉਹ ਕਹਿੰਦੇ ਜੀ, ਬੜੀ ਖੁਸ਼ੀ ਦੀ ਗੱਲ ਆ ਅਤੇ ਬੜੀ ਕਮਾਲ ਗੱਲ, ਤੁਸੀਂ ਆਖੀ ਤਾਂ ਗਾਓ। ਮੈਂ ਕਿਹਾ ਜੀ, ਗਾਇਨ ਕਰਨ ਨੂੰ ਤਾਂ ਕੋਈ ਗੱਲ ਨਹੀਂ ਵੀ ਅਸੀਂ ਗਾ ਦਈਏ, ਕੋਈ ਸੁਣੇ ਨਾ ਸੁਣੇ, ਕੋਈ 15 ਦਿਨਾਂ 'ਚ ਗਾ ਦਈਏ, ਮਹੀਨੇ 'ਚ ਗਾ ਦਈਏ, 2 ਮਹੀਨਿਆਂ 'ਚ ਗਾ ਦਈਏ, ਪੂਰੇ ਹੋ ਜਾਣ, ਪਰ ਇੱਕ ਕੋਈ ਟਾਰਗੇਟ ਦੇ ਰੱਖ ਕੇ ਮਿਸ਼ਨ ਬਣਾ ਕੇ ਅਤੇ ਅਸੀਂ ਗਾਈਏ ਤਾਂ ਫਿਰ ਸੰਗਤਾਂ ਵੀ ਸੁਣਨ ਅਤੇ ਸਾਨੂੰ ਵੀ ਪਤਾ ਹੋਵੇ ਵੀ ਅਸੀਂ ਗਾਇਨ ਕਰਦੇ ਹਾਂ। ਫਿਰ ਉਸ ਨੂੰ ਅਸੀਂ ਜੀ ਕਰੀਬਨ 5 ਦਿਨਾਂ ਦੇ ਵਿੱਚ ਅਤੇ ਕਰੀਬ 8 ਘੰਟੇ ਦੇ ਵਿੱਚ 31 ਰਾਗ ਗਾਇਨ ਕੀਤੇ। ਅਤੇ ਉਹਨਾਂ ਨੇ ਉਪਰਾਲਾ ਇਹ ਕੀਤਾ ਵੀ ਹਰਿਮੰਦਰ ਸਾਹਿਬ ਦੇ ਅੰਦਰ ਜਿਹੜੇ PTC ਚੈਨਲ ਦੇ ਕੈਮਰੇ ਲੱਗਦੇ ਆ ਉਹ ਜ਼ਿਆਦਾਤਰ ਸੰਗਤਾਂ ਸੁਣਦੀਆਂ ਵੀ ਸੋਧਰ ਦੀ ਚੌਂਕੀ, ਬਲਾਵਲ ਦੀ ਚੌਂਕੀ, ਆਸਾ ਦੀ ਵਾਰ 'ਤੇ ਇਹ ਹੀ ਸਵੇਰੇ ਸ਼ਾਮ ਕੈਮਰੇ ਲੱਗਦੇ ਆ ਜੀ। ਪਰ ਉਹ ਗੁਰੂ ਸਾਹਿਬ ਦੀ ਅਪਾਰ ਬਖਸ਼ਿਸ਼ ਹੋਈ ਵੀ 31 ਰਾਗਾਂ ਨੂੰ ਅਸੀਂ ਗਾਇਨ ਕਰ ਦਿੱਤਾ ਅਲੱਗ ਅਲੱਗ ਪਹਿਰਾਂ ਦੇ ਵਿੱਚ। ਅੱਛਾ, ਸਾਰੇ ਕਹਿੰਦੇ ਵੀ ਤੁਸੀਂ ਲਾਈਵ ਚੌਂਕੀਆਂ ਦੇ ਵਿੱਚ ਗਾਓਗੇ? ਮੈਂ ਕਿਹਾ ਜੀ, ਨਹੀਂ, ਲਾਈਵ ਚੌਂਕੀਆਂ ਦੇ ਵਿੱਚ ਤਾਂ ਗੁਰੂ ਸਾਹਿਬ ਜੀ ਨੇ ਰਾਗ ਉਚਾਰਨ ਨਹੀਂ ਕੀਤੇ ਸਾਰੇ, ਗੁਰੂ ਸਾਹਿਬ ਨੇ ਦੁਪਹਿਰੇ ਵੀ ਸ਼ਾਮੀ ਵੀ। ਜੇ ਅਸੀਂ ਗੁਰੂ ਸਾਹਿਬ ਜੀ ਅੰਮ੍ਰਿਤ ਵੇਲੇ ਬੈਠਦੇ ਸਨ ਧੰਨ ਗੁਰੂ ਨਾਨਕ ਮਹਾਰਾਜ ਜੀ, ਤਾਂ ਉਹਨਾਂ ਨੇ ਸੋਹੀ ਰਾਗ ਵੀ ਉਚਾਰਨ ਕੀਤਾ। ਉਹਨਾਂ ਨੇ ਸੂਹੀ ਦੇ 'ਚ ਆਵੋ ਸੱਜਣਾ ਹੋ ਦੇਖਾਂ ਦਰਸ਼ਨ ਤੇਰਾ ਰਾਮ। ਅੱਛਾ, ਆਪਾਂ ਜਿਵੇਂ ਤੁਸੀਂ ਸ੍ਰੀ ਰਾਗ ਗਾਇਆ ਪਹਿਲਾਂ ਸ੍ਰੀ ਰਾਗ, ਅੱਜ ਥੋੜ੍ਹਾ ਜਿਹਾ ਗੁਣਗੁਣਾ ਦਿਓ, ਆਪਾਂ ਵੀ ਇੱਥੋਂ ਸ਼ੁਰੂਆਤ ਕਰੀਏ। ਹਾਂ, ਸ੍ਰੀ ਰਾਗ ਦਾ ਹਰਿਮੰਦਰ ਸਾਹਿਬ 'ਚ ਗਾਇਆ ਜਿਹੜਾ ਪਹਿਲਾਂ ਸ੍ਰੀ ਰਾਗ, ਸਭ ਤੋਂ ਪਹਿਲਾਂ ਅਸੀਂ ਉੱਥੇ ਸ੍ਰੀ ਰਾਗ ਮਹੱਲਾ 4 ਹੀ ਗਾਇਆ। ਅੱਛਾ, ਗੁਰੂ ਰਾਮਦਾਸ ਪਹਿਲਾਂ ਗੁਰੂ ਨਾਨਕ ਸਾਹਿਬ ਦੇ ਸ਼ਬਦ ਵੀ ਗਾਉਂਦੇ ਸਨ, ਮੋਤੀ ਤਾਂ ਮੰਦਰ ਉਸਰੇ ਰਤਨੀ ਤਾਂ ਹੋਏ, ਜਿਹੜਾ ਪਹਿਲਾ ਸ਼ਬਦ ਸ੍ਰੀ ਰਾਗ ਦਾ ਇਹ ਹੀ ਆ। ਹਾਂਜੀ, ਸੁਣਾਇਆ। ਲੇਕਿਨ ਅਸੀਂ ਉਹਦੇ 'ਚ ਗੁਰੂ ਰਾਮਦਾਸ ਮਹਾਰਾਜ ਦੇ ਸ਼ਬਦ ਗਾਇਆ। ਅੱਛਾ, ਸ੍ਰੀ ਰਾਗ ਮਹੱਲਾ 4, ਮੇਰੇ ਪ੍ਰੀਤਮਾ ਆਉ ਜੀਵਾ ਨਾਮ ਤੇ ਆਏ, ਮੇਰੇ ਪ੍ਰੀਤਮਾ ਆਉ ਜੀਵਾ ਨਾਮ ਤੇ ਆਏ, ਬਿਨ ਨੋਵੇ ਜੀਵਨ ਨਾਥ ਹੈ ਮੇਰੇ ਸਤਿਗੁਰ ਨਾਮ ਦੇੜਾ, ਮੇਰੇ ਪ੍ਰੀਤਮਾ ਬਹੁਤ ਆਨੰਦ ਆਇਆ। ਅੱਛਾ, ਜਦੋਂ ਤੁਸੀਂ ਸ੍ਰੀ ਦਰਬਾਰ ਸਾਹਿਬ ਕੀਰਤਨ ਕਰਦੇ ਹੋ ਤੁਹਾਨੂੰ ਬਹੁਤ ਸਾਰੀਆਂ ਗੱਲਾਂ ਦਾ ਖਿਆਲ ਰੱਖਣਾ ਪੈਂਦਾ, ਜਿਵੇਂ ਆਪਾਂ ਬਾਹਰ ਤੁਸੀਂ ਗਾਉਂਦੇ ਹੋ ਰਾਗ ਗਾਉਂਦਿਆਂ ਗਾਉਂਦਿਆਂ ਕਦੀ ਸਰਗਮ ਵੀ ਲਾ ਦਿੰਦੇ ਹੋ, ਸਰਗਮ ਵੀ ਲਾ ਦਿੰਦੇ, ਪਰ ਸ੍ਰੀ ਦਰਬਾਰ ਵਿੱਚ ਸਰਗਮ ਦੀ ਮਨਾਹੀ ਹੈ? ਸਰਗਮ ਦੀ ਵੀ ਮਨਾਹੀ ਹੈ ਜੀ, ਅਤੇ ਜਿਸ ਤਰ੍ਹਾਂ ਅਸੀਂ ਰਾਗ ਤਾਲ ਗਾਉਂਦਿਆਂ ਹੋਇਆਂ ਆਮ ਗਵਾਈਆਂ ਨੂੰ ਰਾਗਾਂ ਵਾਲੇ ਨੂੰ ਸ਼ਾਇਦ ਥੋੜ੍ਹਾ ਜਿਹਾ ਹੱਥ ਹਿਲਾਉਣ ਦੀ ਵੀ ਆਦਤ ਹੁੰਦੀ ਆ। ਹਾਂਜੀ ਹਾਂਜੀ, ਅਤੇ ਬੜਿਆਂ ਸਾਲਾਂ ਤੋਂ ਅਸੀਂ ਤਾਂ, ਲੇਕਿਨ ਹੁਣ 1 ਸਾਲ ਤੋਂ ਬੜਾ ਅਸੀਂ ਆਪਣੇ ਆਪ ਨੂੰ ਕੰਟਰੋਲ ਕਰ ਲਿਆ, ਲਾਉਣਾ ਬੰਦ ਕੀਤਾ। ਅੱਛਾ, ਗਮਕ ਤਾਨ ਵਗੈਰਾ ਤੁਸੀਂ ਲਾ ਸਕਦੇ? ਕਦੇ ਨਹੀਂ ਲਾ ਸਕਦੇ, ਕਦੇ ਕਦੇ ਅੱਧੇ ਵੀ ਥੋੜ੍ਹਾ ਥੋੜ੍ਹਾ ਆਸਾਨਾ ਹੋ ਜਾਂਦਾ, ਲੇਕਿਨ ਉਹ ਥੋੜ੍ਹਾ ਜਿਹਾ ਕਹੀਦਾ ਵੀ ਗੁਰੂ ਰਾਮਦਾਸ, ਅਤੇ ਉਹ ਬੜੀਆਂ ਬੰਦਿਸ਼ਾਂ ਉੱਥੇ ਨਹੀਂ, ਇਹ ਗਮਕ ਤਾਨ ਉੱਥੇ ਲਾ ਸਕਦੇ? ਹਾਂ, ਗਮਕ ਤਾਨ ਅਤੇ ਆਕਾਰ ਦੀਆਂ ਤਾਨਾਂ ਹੁੰਦੀਆਂ ਨੇ। ਅੱਛਾ,
ਗਮ ਕਤਾਂ ਕੋਈ ਵੀ ਲਾਓ, ਗਮ ਕਲਾਓ, ਤਾਂ ਲਾਓ, ਆਕਾਰ ਲਾਓ, ਲੇਕਿਨ ਸਰਗਮ ਬੋਲ ਨਹੀਂ ਬੋਲਣੇ। ਹਾਂ, ਅਸੀਂ ਮੰਜੀ ਸਾਹਿਬ ਬੋਲ ਸਕਦੇ ਹਾਂ, ਹਰਿਮੰਦਰ ਸਾਹਿਬ। ਹਰਿਮੰਦਰ ਸਾਹਿਬ 'ਚ ਉਹ ਹੈ ਵੀ ਸ਼ਬਦ ਦੀ ਪ੍ਰਧਾਨਤਾ ਰੱਖਣੀ ਤੁਸੀਂ ਵੀ, ਚਲੋ ਰਾਗ ਵੀ ਆਪਣੇ ਆਪ 'ਚ ਇੱਕ ਬਹੁਤ ਵੱਡੀ ਗੱਲ ਹੈ, ਪਰ ਰਾਗ 'ਤੇ ਇੱਕ ਬਰਤਨ ਹੈ, ਪਦਾਰਥ ਸ਼ਬਦ ਹੈ। ਬਿਲਕੁਲ, ਮੈਨੂੰ ਲੱਗਦਾ ਸ਼ਾਇਦ ਗੁਰੂ ਰਾਮਦਾਸ ਜੀ ਦੇ ਦਰਬਾਰ ਵਿੱਚ ਤੁਸੀਂ ਜਦੋਂ ਬਹਿੰਦੇ ਹੋ ਤੁਸੀਂ ਇਸ ਗੱਲ ਦਾ ਖਿਆਲ ਰੱਖਦੇ ਹੋ। ਬਿਲਕੁਲ ਜੀ, ਬਿਲਕੁਲ। ਅਸੀਂ ਗੁਰੂ ਸਾਹਿਬ ਜੀ ਨੇ ਸਾਨੂੰ ਰਾਗ ਬਖਸ਼ੇ ਕੀਤੇ ਹਨ, ਅਤੇ ਰਾਗ ਅਸੀਂ ਸੋਚਦੇ ਵੀ ਰਾਗ ਤਾਂ ਪਹਿਲਾਂ ਗੁਰੂ ਸਾਹਿਬ ਜੀ ਨੇ ਲਿਖਿਆ ਸ਼੍ਰੀ ਰਾਗ ਮਹੱਲਾ ਚੌਥਾ, ਅਤੇ ਸ਼ਬਦ ਬਾਅਦ 'ਚੋਂ ਆ, ਲੇਕਿਨ ਅਸੀਂ ਕਹਿੰਦੇ ਵੀ ਕਲਾ, ਸਤਿਗੁਰੂ ਪਾਤਸ਼ਾਹ ਜੀ ਨੇ ਕਿਹਾ ਵੀ ਕਲਾ ਜਿਹੜੀ ਆ ਕੁਝ ਵੀ ਨਹੀਂ ਆ ਜੇ ਸ਼ਬਦ ਨਹੀਂ ਆ। ਜੇ ਸ਼ਬਦ ਦਾ ਰਸ ਪਹਿਲਾਂ ਅਤੇ ਕਲਾ ਬਾਅਦ 'ਚੋਂ, ਅਤੇ ਕਿਉਂਕਿ ਸਤਿਗੁਰੂ ਪਾਤਸ਼ਾਹ ਕਹਿੰਦੇ ਬਾਣੀ ਵਿੱਚ ਕੋਈ ਗਾਵੇ ਰਾਗੀ ਨਾਦੀ ਬੇਦੀ ਬਹੁ ਭਾਂਤ ਕਹਿੰਦੇ ਹਰ ਹਰ ਭੀਜੇ ਰਾਮ, ਤਾਂ ਫਿਰ ਸਤਿਗੁਰੂ ਸੰਸਕ੍ਰਿਤੀ 'ਚ ਲਿਖਦੇ ਵੀ ਹਨ ਵੀ ਨੱਚ ਵਿਦਿਆ ਨਿਧਾਨ ਨਿਗਮ, ਨੱਚ ਗੁਣ ਅੱਗਿਆ ਨਾਮ ਕੀਰਤਨ, ਨੱਚ ਰਾਗ ਰਤਨ ਕੰਠ, ਨਹਿ ਚੰਚਲ ਚਤਰ ਚਾਤਰ ਹੈ, ਭਾਗ ਉਦਮ ਲੱਭਦੇ ਮਾਇਆ ਨਾਨਕ, ਸਾਧ ਸੰਗ ਖਲ ਪੰਡਿਤ ਦੇਖੋ ਨਿਮਰਤਾ। ਸਤਿਗੁਰਾਂ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਮੇਰੇ ਕੋਲ ਰਾਗ ਨਹੀਂ, ਮੇਰੇ ਕੰਠ 'ਚ ਕੋਈ ਰਾਗ ਨਹੀਂ ਹੈ, ਹੇ ਪ੍ਰਭੂ ਜੀ ਤੁਹਾਨੂੰ ਕੋਈ ਚਤਰਾਈ ਨਹੀਂ, ਕੋਈ ਸਿਆਣਪ ਨਹੀਂ ਹੈ ਕਿ ਮੈਂ ਤੁਹਾਨੂੰ ਕੀਰਤੀ ਕਰਕੇ ਕੀਰਤਨ ਕਰਕੇ ਨਿਹਾਲ ਕਰ ਸਕਾਂ। ਤਾਂ ਹੀ ਇਸ ਕਰਕੇ ਕਈ ਰਾਗਾਂ ਦੀ ਜਿਹੜੀ ਮਤ ਚੰਚਲ ਹੈ ਉਹ ਰਾਗ ਮਹਾਰਾਜ ਜੀ ਨੇ ਲਏ ਨਹੀਂ। ਹਾਂ ਬਿਲਕੁਲ, ਬਹੁਤ ਸਾਰੇ ਐਸੇ ਰਾਗ ਨੇ। ਹਾਂਜੀ, ਅਤੇ ਉਹੋ ਹੀ ਰਾਗ ਲਏ ਮਹਾਰਾਜ ਨੇ ਜਿਹਦੇ ਨਾਲ ਸਹਿਜਤਾ ਜਿਹੜੀ ਬਣੀ ਰਹੇ। ਬਸ ਮੈਂ ਤਾਂ ਇਹ ਵੀ ਇੰਝ ਵੀ ਲਾਵਾਂਗਾ ਵੀ ਜੇ ਕਿਤੇ ਰਾਗ ਕੁਝ ਚੰਚਲ ਹੋਣਗੇ ਵੀ, ਤਾਂ ਗੁਰੂ ਰਾਮਦਾਸ ਚਰਨਾਂ 'ਚ ਆ ਕੇ ਉਹ ਵੈਸੇ ਹੀ ਸ਼ਾਂਤ ਹੋ ਗਏ। ਜੀ ਜੀ, ਕਿਉਂਕਿ ਰਾਗ ਰਤਨ ਪਰਿਵਾਰ ਪਰੀਆਂ, ਹਾਂਜੀ, ਸ਼ਬਦ ਗਾਵਣ ਆਈਆਂ, ਜਦੋਂ ਇਹ ਰਾਗਾਂ ਦਾ ਪਰਿਵਾਰ ਅਤੇ ਰਾਗਮਾਲਾ ਦੇ ਵਿੱਚ ਸਾਰਾ ਪਰਿਵਾਰ ਦੀ ਗਿਣਤ ਆ ਗਈ। ਖਸ਼ ਰਾਗ ਉਨ ਗਾਏ ਸੰਘ ਰਾਗ ਨੇ ਤੀਸ, ਸਭੇ ਪੁੱਤਰ ਰਾਗ ਅੰਨ ਕੇ ਆਠਾ ਰਹੇ ਦੱਸ ਗਈ। ਅੱਛਾ, ਜਦੋਂ ਤੁਸੀਂ ਹਰਿਮੰਦਰ ਸਾਹਿਬ ਕੀਰਤਨ ਕਰਦੇ ਹੋ, ਅਤੇ ਮੈਂ ਕੋਈ ਵੀ ਹਰਿਮੰਦਰ ਸਾਹਿਬ ਤੋਂ ਆਉਂਦਾ ਜ਼ਰੂਰ ਸਵਾਲ ਕਰਦਾ ਵੀ ਕਦੀ ਐਸਾ ਆਨੰਦ ਬਣਿਆ ਤੁਹਾਨੂੰ ਵੀ ਅੱਜ ਗੁਰੂ ਰਾਮਦਾਸ ਦੀਆਂ ਰਹਿਮਤਾਂ ਬਹੁਤ ਵਰਤ ਰਹੀਆਂ ਨੇ, ਵੀ ਬੜਾ ਹੀ ਆਨੰਦ ਬਣ ਗਿਆ ਹੋਵੇ? ਇਹ ਵੇਖੋ ਜੀ, ਆਪ ਮਹਿਸੂਸ ਕਰਨ ਦੀ ਗੱਲ ਆ। ਹਾਂਜੀ, ਮੈਂ ਤਾਂ ਇਹੀ ਗੱਲ ਕਹਿਣਾ ਚਾਹੁੰਦਾ ਵੀ ਕੀਰਤਨੀਆਂ ਜਦੋਂ ਕੀਰਤਨ ਕਰੇ ਤਾਂ ਜੁੜ ਕੇ ਕਰੇ। ਸਾਡੇ ਪਿਤਾ ਜੀ ਵੀ ਕਹਿੰਦੇ ਹੁੰਦੇ ਸਨ ਵੀ ਪੁੱਤਰ ਕੀਰਤਨ ਜੁੜ ਕੇ ਕਰੋ, ਰਸ ਵਿੱਚ ਕਰੋ। ਅਤੇ ਗਿਆਨੀ ਸੰਤ ਸਿੰਘ ਜੀ ਮਸਕੀਨ ਸਾਹਿਬ ਜੀ ਉਹ ਵੀ ਇਹ ਗੱਲ ਕਹਿੰਦੇ ਹੁੰਦੇ ਸੀ ਵੀ ਕੀਰਤਨੀਆਂ ਵਕਤਾ ਜਦੋਂ ਆਪ ਜੁੜ ਜਾਵੇਗਾ, ਜਦੋਂ ਉਹਨੂੰ ਆਪ ਰਸ ਆਵੇਗਾ ਅਤੇ ਫਿਰ ਸਰੋਤਿਆਂ ਨੂੰ ਵੀ ਆਵੇਗਾ। ਬਿਲਕੁਲ, ਹਰਿਮੰਦਰ ਸਾਹਿਬ ਜਦੋਂ ਅਸੀਂ ਕੀਰਤਨ ਕਰਦੇ ਹਾਂ ਤਾਂ ਬੜਾ ਮਨ ਜੁੜਿਆ ਹੁੰਦਾ ਵੀ ਇਸ ਤਰ੍ਹਾਂ ਲੱਗਦਾ ਵੀ ਸਤਿਗੁਰ ਪਾਤਸ਼ਾਹ ਤੁਹਾਨੂੰ ਸੁਣਾ ਰਹੇ ਅਤੇ ਤੁਹਾਡੀ ਕੀਰਤੀ ਕਰ ਰਹੇ, ਅਤੇ ਮੈਂ ਤਾਂ ਜਦੋਂ ਕਰਾਂ ਜੁੜ ਕੇ ਕਰਦਾ, ਆਨੰਦ ਮੈਨੂੰ ਹਰ ਵਕਤ ਹੀ ਆਨੰਦ ਆਉਂਦਾ। ਫਿਰ ਉਹਨਾਂ ਨੂੰ ਸਾਰਾ ਕੁਛ ਅਰਪਣ ਕਰਦੇ, ਫਿਰ ਜ਼ਬਾਨੀ ਅਸੀਂ ਕੀਰਤਨ ਕਰਦੇ। ਮੈਨੂੰ ਕੋਈ 1500-2000 ਦੇ ਕਰੀਬ ਕਰੀਬ ਸ਼ਬਦ ਯਾਦ ਹੋ, ਅਤੇ ਹੁਣ ਵੀ ਕਰੀ ਜਾ ਰਹੇ ਹਾਂ, ਅਤੇ ਕਦੀ ਲਿਖ ਕੇ ਪੜ੍ਹਨ ਦੀ ਕਦੀ ਹਿੰਮਤ ਨਹੀਂ ਹੈ ਵੀ ਅਸੀਂ ਲਿਖ ਕੇ ਪੜ੍ਹੀਏ। ਅਤੇ ਸਾਡੇ ਪਿਤਾ ਜੀ ਵੀ ਕਹਿੰਦੇ ਸੀ ਪੁੱਤਰ ਵੀ ਬਾਣੀ ਕੰਠ ਅਤੇ ਪੈਸਾ ਗੰਠ, ਵੀ ਬਾਣੀ ਯਾਦ ਕਰੋ, ਬਾਣੀ ਕੰਠ ਕਰੋ। ਹਾਂ ਵੀ ਬਾਣੀ ਕੰਠ ਹੋਵੇ, ਤੁਸੀਂ ਜਿੱਥੇ ਮਰਜ਼ੀ ਪੜ੍ਹ ਸਕਦੇ ਹੋ। ਹਾਂ, ਫਿਰ ਉਹ ਪੈਸਾ ਬੰਦੇ ਦੀ ਜੇਬ 'ਚ ਹੋਵੇ, ਬੰਦਾ ਜਿੱਥੇ ਮਰਜ਼ੀ ਖਰਚ ਕਰ ਸਕਦਾ। ਡਿਸਾਈਡ ਨਹੀਂ ਕਰਦੇ, ਫਿਰ ਅਸੀਂ ਉਹ ਚੁਣਦੇ ਨਹੀਂ ਆ, ਕਦੀ ਚੋਣ ਨਹੀਂ ਹੁੰਦੀ ਵੀ ਅਸੀਂ ਅੱਜ ਆਹ ਸ਼ਬਦ ਗਾਉਣਾ, ਦੂਸਰਾ ਆਹ ਗਾਉਣਾ, ਤੀਸਰਾ ਗਾਉਣਾ, ਉਹ ਕੋਈ ਗੱਲ ਨਹੀਂ। ਕਿਉਂਕਿ ਕੰਠ ਆ ਬਾਣੀ, ਅਤੇ ਜਿਹੜਾ ਅੱਗੇ ਆਉਂਦਾ ਆ ਜਾਂਦਾ, ਜਿਹੜਾ ਪ੍ਰਕਰਨ ਅੱਗੇ ਬਣਦਾ ਜਾਂਦਾ, ਅਤੇ ਉਹ ਹੀ ਸ਼ਬਦ ਉਹ ਹੀ ਚੱਲਦਾ ਜਾਂਦਾ। ਬੰਦਿਸ਼ਾਂ ਵੀ ਇਸ ਤਰ੍ਹਾਂ ਤਿਆਰ ਆ ਵੀ ਕਦੀ ਕੋਈ ਇੱਦਾਂ ਕੋਈ ਸਪੈਸ਼ਲ ਤਿਆਰੀ ਕਰਕੇ ਨਹੀਂ ਕਦੀ ਗਏ ਵੀ ਆਹ ਬੰਦਿਸ਼ ਗਾਉਣੀ ਆ, ਅਤੇ ਕਦੇ ਦੂਸਰੀ ਗਾਈ ਤਾਂ ਭੁੱਲ ਜਾਏਗੀ ਜਾਂ ਦੂਸਰਾ ਸ਼ਬਦ ਗਾਇਆ ਤਾਂ ਭੁੱਲ ਜਾਏਗਾ। ਅਤੇ ਇਹ ਗੁਰੂ ਸਾਹਿਬ ਦੀ ਬਖਸ਼ਿਸ਼ ਹੈ। ਤੁਹਾਡੀ ਆਵਾਜ਼ ਤੋਂ ਜੋ ਤੁਸੀਂ ਗਾਉਂਦੇ ਹੋ ਪਤਾ ਲੱਗਦਾ ਵੀ ਤੁਸੀਂ ਖੂਬ ਰਿਆਜ਼ ਕੀਤਾ ਜ਼ਿੰਦਗੀ 'ਚ। ਹਾਂ ਬਾਜੀ, ਰਿਆਜ਼ ਹਾਂ, ਅਤੇ ਗਾਉਂਦੇ ਤਾਂ ਸਾਰੇ ਹੀ ਆ, ਪਰ ਉਹਦੀ ਗਾਇਕੀ ਤੋਂ ਪਤਾ ਲੱਗ ਜਾਂਦਾ ਵੀ ਇਹਨੇ ਕਿੰਨੀ ਕੁ ਘਾਲਣਾ ਘਾਲੀ ਹੋਈ ਆ। ਅਤੇ ਕਿਉਂਕਿ ਅੱਜ ਜਿਹੜੇ ਨਵੇਂ ਕੀਰਤਨੀ ਸੁਣਨੇ, ਉਹਨਾਂ ਨੇ ਤੁਹਾਡੇ ਕੋਲ ਬਹੁਤ ਕੁਛ ਸਿੱਖਣਾ। ਕਿੰਨਾ ਕੁ ਰਿਆਜ਼ ਤੁਹਾਡਾ, ਕਿੰਨਾ ਕੁ ਪਹਿਲਾਂ ਤੁਸੀਂ ਰਿਆਜ਼ ਕਰਦਾ ਰਹੇ ਹੋ? ਰਿਆਜ਼ ਤਾਂ ਜੀ ਬਚਪਨ ਤੋਂ ਹੀ ਕਰਦੇ ਆ ਰਹੇ ਹਾਂ, ਤਾਨਪੁਰੇ ਨਾਲ ਵੀ ਗਾਇਆ। ਅੱਛਾ, ਅਤੇ ਫਿਰ ਮੈਂ ਪੜ੍ਹਦੇ ਪੜ੍ਹਦੇ ਪੜ੍ਹਾਈ ਦੇ ਨਾਲ ਹਾਇਰ ਸੈਕੰਡਰੀ ਕੀਤੀ, ਫਿਰ ਗਿਆਨੀ ਦਾ ਕੋਰਸ ਕੀਤਾ। ਉਸ ਤੋਂ ਬਾਅਦ ਫਿਰ ਪਿਤਾ ਜੀ ਕਹਿੰਦੇ ਵੀ ਹੋਰ ਕਾਕਾ ਕਰ ਲਓ ਕੁਛ, ਫਿਰ ਵੋਕਲ BA ਇਲਾਹਾਬਾਦ ਯੂਨੀਵਰਸਿਟੀ ਤੋਂ ਉਹ ਵੀ ਕਰ ਲਈ। ਅੱਛਾ, ਅਤੇ ਫਿਰ ਇਸ ਤਰ੍ਹਾਂ ਕਰਦੇ ਰਿਆਜ਼ ਵਿੱਚ ਬੜਾ ਟਾਈਮ ਲਾਉਂਦੇ ਰਹੇ ਹਾਂ, ਕਰਦੇ ਰਹੇ ਹਾਂ, ਸਿੱਖ ਤਾਂ ਸਿਖਾਉਂਦੇ ਰਹੇ ਹਾਂ, ਕਰਦੇ ਰਹੇ ਹਾਂ, ਰਿਆਜ਼ ਹੁਣ ਵੀ ਕਰਦੇ ਹਾਂ। ਅੱਛਾ, ਹੁਣ ਵੀ ਭਰਪੂਰ ਲੱਗੇ ਰਹੀਦਾ। ਜੇ ਕੋਈ 11 ਵਜੇ ਰਾਤੀ ਚੇਤਾ ਆ ਕੇ ਗੱਲ ਵੀ ਅੱਜ ਮਾਨਿਆ ਵੀ ਕਰੀਏ, ਅਤੇ ਫਿਰ ਬੱਚਿਆਂ ਨੂੰ ਸੁਆ ਕੇ ਅਤੇ ਸਾਰਿਆਂ ਨੂੰ ਪਰਿਵਾਰ ਨੂੰ ਕਹਿੰਦਾ ਤੁਸੀਂ ਹੁਣ ਆਰਾਮ ਕਰ ਲਓ, ਅਤੇ ਅਸੀਂ ਥੋੜ੍ਹਾ ਜਿਹਾ ਰਿਆਜ਼ ਨਾ ਕਰ ਲਈਏ। ਅੱਛਾ, ਉਹ ਫਿਰ ਕਹਿੰਦੇ ਆਰਾਮ ਕਰੋ ਹੁਣ, ਹੁਣ ਤਾਂ ਰਾਤ ਪੈ ਗਈ। ਮੈਂ ਕਿਹਾ ਨਹੀਂ, ਕਰ ਲਈਏ ਥੋੜ੍ਹਾ ਜਿਹਾ।
ਅਤੇ ਫਿਰ ਰਾਤੀ ਕਿਤੇ ਵਿਹਲਾ ਟਾਈਮ ਹੁੰਦਾ ਅਤੇ 11-12 ਵਜੇ ਰਿਆਜ਼ ਕਰ ਲਈਦਾ, ਸਵੇਰੇ ਵੀ ਉੱਠ ਕੇ ਕਰ ਲਈਦਾ। ਅਤੇ ਜ਼ਿਆਦਾਤਰ ਮੇਰੀ ਖੁਸ਼ੀ ਇਹ ਰਹਿੰਦੀ ਆ ਵੀ ਪ੍ਰੋਗਰਾਮ ਕੀਰਤਨ ਦੇ ਸੰਗਤਾਂ ਦੇ ਘੱਟ ਹੋਣ ਅਤੇ ਸਮਾਂ ਕੁਛ ਬੰਦਿਸ਼ਾਂ ਨੂੰ ਸਾਧ ਲਈਏ, ਕੁਛ ਰਾਗਾਂ ਨੂੰ ਸਾਧ ਲਈਏ, ਕੋਈ ਵਿਹਲਾ ਸਮਾਂ ਮਿਲ ਜਾਵੇ ਜਿਹੜਾ ਕਿ 10 ਦਿਨ ਮਹੀਨੇ 'ਚ ਅਸੀਂ ਆਪਣਾ ਆਨੰਦ ਲੈ ਲਈਏ। ਭਾਈ ਸਾਹਿਬ ਜੀ, ਜਦੋਂ ਤੁਹਾਡਾ ਕੀਰਤਨ ਸੁਣੀਦਾ ਉਹਦੇ ਤੋਂ ਪੁਰਾਤਨਤਾ ਵੀ ਝਲਕਦੀ ਆ ਜੀ। ਜਦੋਂ ਤੁਸੀਂ ਰਾਗਦਾਰੀ ਵੀ ਕਰਦੇ ਹੋ, ਖੁੱਲ੍ਹੀ ਗਾਇਕੀ ਵੀ ਗਾਉਂਦੇ ਹੋ, ਜਿਵੇਂ ਸਾਡੇ ਪੁਰਾਣੇ ਰਾਗੀ ਬਾਬਾ ਆਨੰਦ ਸਿੰਘ ਜੀ ਦੇ ਹਜ਼ੂਰੀ ਰਾਗੀ ਸੰਤ ਸੁਜਾਨ ਸਿੰਘ ਹੁਣੀ ਵੀ ਗਾਉਂਦੇ ਹੋ, ਬੜਾ ਅੱਛਾ। ਅਤੇ ਇਹ ਐਸੀ ਝਲਕ ਤੁਹਾਡੇ ਗਲੇ 'ਚੋਂ ਆਉਂਦੀ ਹੈ, ਇਹਦੇ ਤੁਸੀਂ ਇਹ ਕੀ ਕਾਰਨ ਆ ਸਾਨੂੰ ਐਸਾ ਵੀ ਆਨੰਦ ਆਉਂਦਾ? ਬਾਜੀ, ਇਸ ਤਰ੍ਹਾਂ ਵੀ ਪੁਰਾਣੇ ਪੁਰਾਣੇ ਕੀਰਤਨੀਏ ਸੁਣੇ ਅੱਛਾ ਜੀ, ਅਤੇ ਜਿਨ੍ਹਾਂ ਦਾ ਤੁਸੀਂ ਨਾਂ ਲਿਆ ਬਾਬਾ ਸੁਜਾਨ ਸਿੰਘ ਜੀ, ਹਾਂਜੀ ਹਾਂਜੀ, ਉਹਨਾਂ ਦਾ ਕੀਰਤਨ ਸੁਣ ਕੇ ਮੈਨੂੰ ਗੱਲ ਯਾਦ ਆ ਗਈ। ਤੁਸੀਂ ਉਹਨਾਂ ਦਾ ਕੀਰਤਨ ਸੁਣਦੇ ਰਹਿੰਦੇ? ਅਤੇ ਮੈਂ ਵੀ ਸੁਣਦਾ ਰਹਿੰਦਾ, ਸਾਡੇ ਪਿਤਾ ਜੀ ਨੇ ਬੜਾ ਸੁਣਿਆ। ਦੇਖੋ ਵੀ ਮੇਰੀ ਜਿਹੜੀ ਸੋਚ ਸੀ ਸੱਚੀ ਸੀ, ਉਹ ਪਿਤਾ ਜੀ ਸਾਡੇ ਉਹਨਾਂ ਦਾ ਕੀਰਤਨ ਸੁਣਦੇ ਹੁੰਦੇ ਸੀ ਅਤੇ ਉਹਨਾਂ ਦਾ ਕੀਰਤਨ ਦੇ ਨਾਲ ਸਾਰਾ ਪਰਿਵਾਰ ਬਹਿੰਦਾ ਸੀ। ਅੱਛਾ। ਅਤੇ ਪਾਪਾ ਜੀ ਨੇ ਜਦੋਂ ਪਿਤਾ ਜੀ ਉਹਨੂੰ ਮੈਰਿਜ ਵੀ ਨਹੀਂ ਸੀ ਹੋਈ, ਇਹਨਾਂ ਦਾ ਵਿਆਹ ਨਹੀਂ ਸੀ ਹੋਇਆ, ਹਾਂਜੀ, ਅਤੇ ਉਹਨਾਂ ਦੇ ਮਨ ਦੇ 'ਚ ਗੁਰੂ ਰਾਮਦਾਸ ਦੇ ਚਰਨਾਂ 'ਚ ਮੱਥਾ ਟੇਕਣਗੇ ਅਤੇ ਧੰਨ ਗੁਰੂ ਰਾਮਦਾਸ ਦੇ ਚਰਨਾਂ 'ਚ ਬੇਨਤੀ ਕੀਤੀ, ਮਹਾਰਾਜ ਜਿਸ ਤਰ੍ਹਾਂ ਬਾਬਾ ਸੁਜਾਨ ਸਿੰਘ ਜੀ ਕੀਰਤਨ ਕਰਦੇ ਅਤੇ ਉਹਨਾਂ ਦਾ ਸਾਰਾ ਪਰਿਵਾਰ ਕੀਰਤਨ ਕਰਦਾ ਨਾਲ ਬਹਿੰਦਾ, ਅਤੇ ਕਿਤੇ ਮੇਰਾ ਪਰਿਵਾਰ ਵੀ ਸਾਰਾ ਕੀਰਤਨ ਕਰੇਗਾ? ਅਤੇ ਮੈਂ ਤਾਂ ਤੁਹਾਨੂੰ ਇਹ ਗੱਲ ਮੰਗਦਾ ਵਾਂ ਵੀ ਅਜੇ ਤਾਂ ਮੇਰਾ ਵਿਆਹ ਵੀ ਨਹੀਂ ਹੋਇਆ, ਅਤੇ ਮੇਰਾ ਵਿਆਹ ਹੋਵੇ ਅਤੇ ਮੈਂ ਬੱਚੇ ਹੋਣ ਅਤੇ ਮੇਰੇ ਬੱਚੇ ਤੁਹਾਡਾ ਕੀਰਤਨ ਕਰਨ, ਅਤੇ ਬਾਬਾ ਸੁਜਾਨ ਸਿੰਘ ਜਿਸ ਦਾ ਪਰਿਵਾਰ ਸਾਰੇ ਨੌਵਾਂ ਪੁੱਤਰ ਧੀਆਂ ਪੁੱਤਰ ਸਾਰੇ ਬਹਿੰਦੇ ਸੀ ਅਤੇ ਬੜਾ ਵੱਡਾ ਉਹਨਾਂ ਦਾ ਜਥਾ ਹੁੰਦਾ ਸੀ, ਅਤੇ ਕਹਿੰਦੇ ਉਸ ਤਰ੍ਹਾਂ ਮੇਰਾ ਪਰਿਵਾਰ ਕੀਰਤਨ ਕਰੇ। ਅੱਜ ਗੁਰੂ ਦੀ ਅਪਾਰ ਬਖਸ਼ਿਸ਼ ਹੈ ਵੀ ਉਹਨਾਂ ਦੀਆਂ ਅਰਦਾਸਾਂ ਸੰਪੰਨ ਹੋਈਆਂ ਅਤੇ ਸਾਡੀ ਚੌਥੀ ਪੀੜ੍ਹੀ ਅਤੇ ਕੀਰਤਨ ਕਰਦੀ ਅਤੇ ਬੱਚਾ ਬੱਚਾ ਕੀਰਤਨ ਕਰਦਾ, ਸਾਡੇ ਭੈਣਾਂ ਕੀ ਅਤੇ ਬੱਚੇ ਕੀ, ਕੁੜੀਆਂ ਕੀ, ਧੀਆਂ ਕੀ, ਸਭ ਕੀਰਤਨ ਕਰਦੇ। ਗੁਰੂ ਮਹਾਰਾਜ ਦੀ ਬਖਸ਼ਿਸ਼ ਹੋ ਗਈ, ਕੀਰਤਨ ਸਾਡੇ ਪ੍ਰਚੰਡ ਹੋ ਗਿਆ ਘਰ 'ਚ। ਉਸੇ ਗਾਇਕੀ ਦਾ ਕੁਝ ਸੁਣਾਓ ਜ਼ਰੂਰ ਤੁਸੀਂ। ਜੋ ਬਨ ਜਾਂਦੇ ਨਾ ਡਰਾਂ, ਜਸੈ ਪ੍ਰੀਤ ਨਾ ਜਾਏ, ਜੋ ਬਨ ਜਾਂਦੇ ਨਾ ਡਰਾਂ, ਜਸੈ ਪ੍ਰੀਤ ਨਾ ਜਾਏ, ਫਰੀਦਾ ਕੀਤੀ ਜੋ ਬਨ ਪ੍ਰੀਤ ਬਿਨ, ਕੀਤੀ ਜੋ ਬਨ ਪ੍ਰੀਤ ਬਿਨ, ਸੁੱਕ ਗਏ ਕਮਲਾ, ਜੋ ਬਨ ਜਾਂਦੇ ਨਾ ਡਰਾਂ, ਜੈਸਾ ਪ੍ਰੀਤ ਨਾ ਜਾਏ। ਕੈਸੀ ਗਾਇਕੀ ਹੈ, ਵੱਖਰਾ ਅੰਦਾਜ਼ ਠੁਮਰੀ ਅੰਗ ਦੀ ਸੁਣੀਦਾ ਵੀ ਉਹਨਾਂ ਨੂੰ ਬੜੇ ਬੜੇ ਗਵਈਏ ਸੁਣਨ ਵਾਸਤੇ ਸੁਣਦੇ ਸਨ ਅਤੇ ਬੜੀ ਬਖਸ਼ਿਸ਼ ਹੈ ਸੀ। ਕਠਿਨ ਗਾਇਕੀ ਹੈ ਇਹ, ਕਠਿਨ ਗਾਇਕੀ। ਪੁਰਾਣੇ ਲੋਕ ਇਸ ਤਰ੍ਹਾਂ ਗਾਉਂਦੇ ਸੀ, ਗਿਆਨੀ ਗਿਆਨ ਸਿੰਘ ਅਲਮਸਤ, ਹਾਂਜੀ, ਉਹ ਬੜਾ ਅੱਛਾ ਗਾਉਂਦੇ ਸੀ। ਉਹਨਾਂ ਦਾ ਅਲਮਸਤ ਜੀ ਦਾ ਵੀ ਤੁਹਾਡੇ 'ਤੇ ਕਾਫੀ ਪ੍ਰਭਾਵ ਲੱਗਦਾ? ਇਹ ਸਾਡੇ ਖਾਨਦਾਨ ਦੇ ਵਿੱਚ ਉਹਨਾਂ ਨਾਲ ਕਾਫੀ ਆਉਣਾ ਜਾਣਾ ਸੀ ਸਾਡੇ ਪਰਿਵਾਰ 'ਚ। ਅੱਛਾ ਜੀ। ਪਿੰਡ ਵੀ ਆਉਂਦੇ ਰਹੇ, ਸਾਡੇ ਪਿਤਾ ਜੀ ਦੇ ਨਾਲ ਬੜੀ ਮੁਲਾਕਾਤ ਰਹੀ ਹੈ ਪੁਰਾਣੇ ਰਾਗੀਆਂ ਦੀ। ਪੰਥ ਪ੍ਰਸਿੱਧ ਰਾਗੀ ਭਾਈ ਜੱਸਾ ਪਾਲਾ, ਹਾਂਜੀ, ਪਟਿਆਲੀਏ, ਹਾਂਜੀ, ਉਹ ਵੀ ਸਾਡੇ ਘਰ ਆਉਂਦੇ ਸਨ, ਮੈਨੂੰ ਗੋਦੀ 'ਚ ਬਿਠਾ ਕੇ ਉਹ ਮੇਰੇ ਕੋਲ ਸੁਣਦੇ ਹੁੰਦੇ ਸਨ, ਮਿੱਤਰ ਪਿਆਰੇ ਨੂੰ ਹਾਲ ਮਰੀਦਾਂ ਦਾ ਕਹਿਣਾ। ਅਲਮਸਤ ਜੀ ਦੀ ਕੋਈ ਚੀਜ਼ ਸੁਣੀ ਹੈ ਤੁਸੀਂ? ਅਲਮਸਤ ਸਾਹਿਬ ਜੀ ਦੀਆਂ ਕਾਫੀ ਚੀਜ਼ਾਂ ਕੋਈ ਸੁਣਾ ਹੈਗੀਆਂ, ਬੜੀਆਂ ਅੱਛੀਆਂ ਅੱਛੀਆਂ। ਹਾਂਜੀ। ਆੜ ਕਵਾੜ ਦੀ ਬੰਦਿਸ਼ ਉਹਨਾਂ ਦੀ ਇੱਕ ਬੜੀ ਅੱਛੀ ਆ। ਸੁਜਾਨ ਸਾ ਲਾਗੀ ਪ੍ਰੀਤ ਸੋ ਜਾਨ ਸਬਰ ਜਲੋ ਗਿਆ ਜਾਨ, ਲਾਗੀ ਪ੍ਰੀਤ ਸੋ ਜਾਨ ਸੁਜਾਨ ਸੋ ਲਾਗੀ ਪ੍ਰੀਤ ਸੋ ਜਾਨ ਸਬਰ ਜਲੋ ਗਿਆ ਜਾਨ, ਲਾਗੀ ਪ੍ਰੀਤ ਤਾਸ ਟੁੱਟ ਕਿਉਂ ਬਣੇ ਜਾਗ ਜੀ ਪਰਾਨ, ਸੁਜਾਨ ਸੋ ਲਾਗੀ ਪ੍ਰੀਤ ਸੋ ਜਾਨ ਸਬਰ ਜਲੋ ਗਿਆ ਜਾਨ, ਲਾਗੀ ਪ੍ਰੀਤ ਸੋ ਜਾਨ। ਸਾਡੇ ਉਹਨਾਂ ਦੀ ਆ ਬੰਦਿਸ਼, ਅਤੇ ਇੱਕ ਬੜੀ ਹੋਰ ਪਿਆਰੀ ਬੰਦਿਸ਼ ਆੜਾ ਚੌਤਾਲਾ ਦੀ, ਇਹ 14 ਮਾਤਰ ਦੀ ਬੰਦਿਸ਼ ਆ। ਅਬ ਮੋਏ ਨਾਚਨੋ ਨਾ ਆਵੇ, ਅਬ ਮੋਏ ਨਾਚਨੋ ਨਾ ਆਵੇ, ਮੇਰਾ ਮਨ ਮੰਦਰਿਆ ਨਾ ਬੁਝਾਵੇ,
ਅਬ ਮੋਹੇ ਨਾਚ ਨਾਚ ਨਾਚਨੋ ਨਾ ਆਵੇ ਅਬ ਮੋਹੇ ਨਾਚਨੋ ਨਾ ਆਵੇ ਇਹ ਬੰਦਿਸ਼ ਸਾਡੇ ਕੀਰਤਨੀਆਂ ਵਿੱਚ ਇਹ ਤੁਹਾਡੇ ਕੋਲ ਇੱਕ ਵਿਸ਼ੇਸ਼ ਬਖਸ਼ਿਸ਼ ਹੈ ਵੀ ਜਿਹੜੀ ਇੱਕ ਰਾਗਦਾਰੀ ਨੂੰ ਨਿਭਾਉਣਾ ਉਹ ਵੀ ਖੁੱਲ੍ਹੇ ਹੋ ਕੇ ਗਾਉਣਾ ਨਹੀਂ ਤਾਂ ਕਈ ਵਾਰੀ ਦੇਖਦਾ ਵੀ ਕਈ ਬੰਦੇ ਰਾਗ ਗਾਉਂਦੇ ਨੂੰ ਸੁਰਾਂ ਟੋਲਦੇ ਨੇ ਗਾਉਣ ਲੱਗੇ ਇਹ ਗੱਲ ਉਹ ਸਿਵਾ ਸੁਖਵੰਸਿਆਂ ਵੀ ਗੱਲ ਕਹਿ ਰਹੇ ਸੀ ਅੱਛਾ ਜੀ ਇਹ ਤੁਸੀਂ ਜਿਹੜਾ ਵੀ ਰਾਗ ਗਾਉਂਦੇ ਜੇ ਤੁਸੀਂ ਐਂ ਪੂਰਾ ਉੱਤੇ ਸੁਰ ਟੋਲਣੀ ਨਹੀਂ ਪੈਂਦੀ ਅਤੇ ਲੱਭ ਲੈਂਦੇ ਹਰ ਤਾਂ ਖੁੱਲ੍ਹੇ ਖੁੱਲ੍ਹੇ ਚੱਲਦੇ ਜੋ ਹਾਂਜੀ ਹਾਂਜੀ ਮੈਂ ਕਿਹਾ ਚਲੋ ਵੀ ਸਤਿਗੁਰਾਂ ਖਲੋਤੀਆਂ ਨੇ ਵੀ ਸ਼ਾਂਤ ਸਾਹਿਬ ਮੈਂ ਤਾਂ ਇਹ ਸਮਝਦਾ ਵੀ ਗੁਰੂ ਕੇ ਕੀਰਤਨੀਆਂ ਦੇ ਮੇਰਾ ਰਾਗੀਆਂ ਦੇ ਮੇਰਾ ਸੋਸਤਿਆਂ ਦੀਆਂ ਮੇਰਾ ਸੰਗਤਾਂ ਦੀ ਮੇਰਾ ਗੁਰੂ ਸਾਹਿਬ ਦੀਆਂ ਮੇਰਾ ਸਦਕਾ ਸਾਡੀ ਕੋਈ ਵੀ ਬੁੱਧੀ ਸਿਆਣਪ ਨਹੀਂ ਅਸੀਂ ਤਾਂ ਬੱਚੇ ਅੱਜ ਸੰਗੀਤ ਦੇ ਖੇਤਰ 'ਚ ਬੜੇ ਨਿਮਾਣੇ ਅਤੇ ਨਿਪਾਣੇ ਅਤੇ ਬੱਚੇ ਹੋ ਕੇ ਅਤੇ ਕਈ ਵਾਰ ਇੱਦਾਂ ਹੀ ਵੀ ਜੀਰੋ ਹੀ ਆ ਸੁਣਨੇ ਹੀ ਸਮਝ ਕੇ ਅਸੀਂ ਲੱਗੇ ਹੋਏ ਹਾਂ ਵੀ ਅਸੀਂ ਜੀਰੋ ਹਾਂ ਅਤੇ ਸਤਿਗੁਰੂ ਅਸੀਂ ਰਾਜ ਕਰਦੇ ਤੁਸੀਂ ਸਾਨੂੰ ਹੀਰੋ ਬਣਾਓ ਅੱਛਾ ਇਹ ਗੁਲਦਸਤਾ ਜ਼ਰੂਰ ਸੁਣਾਓ ਤੁਸੀਂ ਹਾਂ ਗੁਲਦਸਤਾ ਵੀ ਗਿਆਨੀ ਗਿਆਨ ਸਿੰਘ ਅਲਮਸਤ ਹੋਣਾ ਨੇ ਜੀ ਇਹ ਕਾਰਜ ਕੀਤਾ ਸੀ ਵੀ ਬਹੁਤ ਸਾਰੇ ਉਹਨਾਂ ਨੇ ਗੁਲਦਸਤੇ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਖਸ਼ਿਸ਼ ਹੈ ਗੁਲਦਸਤੇ ਹਾਂ ਗੁਲਦਸਤਾ ਆਪਾਂ ਪਹਿਲਾਂ ਸੰਗਤਾਂ ਨੂੰ ਦੱਸ ਦਈਏ ਉਹਦੇ ਵਿੱਚ ਤੁਸੀਂ ਵੱਖਰੇ ਵੱਖਰੇ ਰਾਗ ਗਾਉਂਦੇ ਹੋ ਗੁਲਦਸਤਾ ਇੱਕ ਉਹ ਚੀਜ਼ ਹੈ ਜੀ ਜਿਸ ਤਰ੍ਹਾਂ ਅਸੀਂ ਇੱਦਾਂ ਕਰ ਕਹਿ ਲਈਏ ਵੀ ਰਾਗ ਮਾਲਾ ਜਿਸ ਤਰ੍ਹਾਂ ਹਾਂਜੀ ਇੱਕ ਰਾਗ ਮਾਲਾ ਕਹਿ ਦਈਦੀ ਆ ਇੱਕ ਗੁਲਦਸਤਾ ਕਹਿ ਦਿੰਦੇ ਆ ਪੁਰਾਣੇ ਲੋਕ ਅਤੇ ਭਾਰਤੀ ਸੰਗੀਤ ਵਿੱਚ ਗੁਲਦਸਤਾ ਵੀ ਕਹਿੰਦੇ ਰਹੇ ਆ ਵੀ ਗੁਲਦਸਤਾ ਵੀ ਜਿਸ ਤਰ੍ਹਾਂ ਫੁੱਲਾਂ ਦਾ ਵੱਖਰੇ ਵੱਖਰੇ ਫੁੱਲ ਉਹਦਾ ਸਜਾ ਦਈਏ ਤਾਂ ਸੋਹਣਾ ਲੱਗਦਾ ਅਤੇ ਇਸੇ ਤਰ੍ਹਾਂ ਇਹ ਗੁਲਦਸਤਾ ਜਿਹੜਾ ਵਾ ਉਹ ਰਾਗਾਂ ਦਾ ਗੁਲਦਸਤਾ ਹੈ ਇਹ ਵੱਖਰੇ ਵੱਖਰੇ ਰਾਗ ਲੈ ਕੇ ਜੜਤ ਕੀਤੀ ਹੋਈ ਅਤੇ ਇਹ ਜੜਤ ਅਸੀਂ ਨਹੀਂ ਕੀਤੀ ਇਹ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਕੀਤੀ ਹੈ ਬਖਸ਼ਿਸ਼ ਉਹਨਾਂ ਦੀ ਆ ਵੀ ਉਹਨਾਂ ਨੇ ਆਪਣੇ ਬਾਣੀ ਦੇ ਵਿੱਚ ਬਹੁਤ ਸਾਰੇ ਗੁਲਦਸਤੇ ਬਹੁਤ ਸਾਰੇ ਤਰਾਨੇ ਲਿਖੇ ਹਨ ਜਿਸ ਤਰ੍ਹਾਂ ਆਮ ਗੁਲਦਸਤਾ ਆ ਬਸੰਤ ਤੋਂ ਸ਼ੁਰੂ ਹੈ ਜੀ ਬਾਜਤ ਬਸੰਤ ਔਰ ਭੈਰਵ ਹਿੰਡੋਲ ਰਾਗ ਬਾਜਤ ਹੈ ਲਲਿਤਾ ਕੇ ਸਾਥ ਵੈ ਧਨਾਸਰੀ ਮਾਲਵਾ ਕਲਿਆਣ ਔਰ ਮਾਲ ਕੌਂਸ ਮਾਰੂ ਰਾਗ ਬੰਨ ਮੈਂ ਬਜਾਵੇ ਕਾਨ ਮੰਗਲ ਨਿਵਾਸਰੀ ਸੁਰੀ ਔਰ ਅਸਰੀ ਉਪੰਗੀ ਜਾ ਹੋਤੀ ਤਾਂ ਧੁਨ ਕੇ ਸੁਨਤ ਪੇਨਾ ਰਹੀ ਸੁਧ ਜਾਸਰੀ ਸੋ ਕਹੇ ਇਉਂ ਦਾਸਰੀ ਸੋ ਐਸੀ ਬਾਜੀ ਬੰਸਰੀ ਮੇਰੇ ਜਾਣੇ ਜਾਵੇਂ ਸਭ ਰਾਗ ਕੋ ਨਿਵਾਸਰੀ ਇਹ ਸਾਰੇ ਰਾਗਾਂ ਦੇ ਨਾਮ ਗੁਣਗਣਾ ਕੇ ਰਾਗ ਬਸੰਤ ਤੋਂ ਇਹ ਸ਼ੁਰੂ ਹੁੰਦਾ ਗੁਲਦਸਤਾ ਤੁਸੀਂ ਨਾਮ ਲੈਂਦੇ ਹੋ ਰਾਗ ਬਦਲ ਜਾਂਦੇ ਬਿਲਕੁਲ ਬਿਲਕੁਲ ਜਿਹੜੇ ਰਾਗ ਦਾ ਨਾਮ ਆਵੇਗਾ ਉਹਦਾ ਸਰੂਪ ਆ ਜਾਏਗਾ ਚਲੋ ਜੀ ਦੱਸਣ ਦੀ ਲੋੜ ਨਹੀਂ ਆ ਵੀ ਇਹ ਰਾਗਾਂ ਦਾ ਗੁਲਦਸਤਾ ਉਹ ਆ ਜੀ ਆ ਬਸੰਤ ਆ ਪਾਤਸ਼ਾਹ ਦਸਵੇਂ ਬਾਜਤ ਬਸੰਤ ਔਰ ਬਾਜਤ ਬਸੰਤ ਔਰ ਭੈਰਵ ਹਿੰਡੋਲ ਰਾਗ ਬਾਜਤ ਹੈ ਲਲਿਤਾ ਕੇ ਸਾਥ ਵੈ ਧਨਾਸਰੀ ਮਾਲਵਾ ਮਾਲਵਾ ਕਲਿਆਣ ਔਰ ਮਾਲ ਕੌਂਸ ਮਾਰੂ ਰਾਗ ਅਸਬਰੀ ਉਹ ਬੰਗੀ ਜਾ ਹੋਤੀ ਤਾਂ ਇਹ ਪੈਰਵੀ ਦੁਆਪਰ ਯੁੱਗ ਦੇ ਵਿੱਚ ਉਪੰਗੀ ਕਹਿੰਦੇ ਸਨ ਅੱਛਾ ਕਾਲਯੁੱਗ 'ਚ ਭੈਰ ਵੀ ਕਹਿੰਦੇ ਉਪੰਗੀ ਜਾਂ ਹੋਤੀ ਤਾਂ ਧੁਨ ਕੇ ਸੁਨਤ ਪੇਨਾ ਰਹੀ ਸੁਧ ਜਾਸਰੀ ਸੋ ਕਹੇ ਇਉਂ ਦਾਸਰੀ ਸੋ ਐਸੀ ਬਾਜੀ ਬੰਸਰੀ ਮੇਰੇ ਜਾਣੇ ਜਮ ਸਭ ਰਾਗ ਕੋ ਨਿਵਾਸਰੀ ਬਹੁਤ ਖਿਆਲ ਰੱਖਣਾ ਪੈਂਦਾ ਜੋ ਤੁਸੀਂ ਇਹ ਗਾਉਂਦੇ ਹੋ ਉਹ ਫਿਰ ਰਾਗ ਦਾ ਸਰੂਪ ਬਣਾਉਣਾ ਉਹਨੇ ਸਾਰਾ ਤਰੀਕੇ ਨਾਲ ਗਾਉਣਾ ਅਤੇ ਸੁਣਨ ਨੂੰ ਤੁਹਾਡੇ ਕੋਲ ਤਾਂ ਬਹੁਤ ਖਜ਼ਾਨਾ ਪਿਆ ਗੁਰੂ ਦੀ ਮਿਹਰ ਇੱਕ ਤਰਾਨਾ ਵੀ ਮੇਰਾ ਜੀ ਕਰਦਾ ਵੀ ਤੁਸੀਂ ਜ਼ਰੂਰ ਸੁਣਾਓ ਇਹ ਤਰਾਨੇ ਭਾਰਤੀ ਸੰਗੀਤ 'ਚ ਬਹੁਤ ਗਾਇਨ ਹੋਏ ਬੜੇ ਕੀਤੇ ਲੋਕਾਂ ਨੇ ਗਵਾਈਆਂ ਨੇ ਸ਼ਾਸਤਰੀ ਸੰਗੀਤ ਵਿੱਚ ਲੇਕਿਨ ਗੁਰੂ ਸਾਹਿਬ ਨੇ ਸਾਡੇ 'ਤੇ ਇਹ ਮਹਾਨ ਬਖਸ਼ਿਸ਼ ਕੀਤੀ ਹੈ ਕਿ ਸਾਨੂੰ ਰਾਗਾਂ ਨਾਲ ਤਾਲਾਂ ਦੇ ਨਾਲ ਗੁਲਦਸਤਿਆਂ ਦੇ ਨਾਲ ਤਰਾਨਿਆਂ ਨਾਲ ਜੋੜਿਆ ਅਤੇ ਸਾਨੂੰ ਬਖਸ਼ਿਸ਼ ਕਰਤਾ ਵੀ ਕਿਤੋਂ ਤੁਹਾਨੂੰ ਹੋਰ ਲੱਭਣਾ ਨਾ ਪਵੇ ਕਿਤੇ ਇਹ ਨਾ ਕਹਿਣਾ ਪਵੇ ਵੀ ਸਾਡੇ ਸਿੱਖ ਪੰਥ 'ਚ ਆਹ ਚੀਜ਼ ਹੈ ਨਹੀਂ ਤਰਾਨਿਆਂ ਦੀ ਕਮੀ ਨਾ ਜਾਪੇ ਵੀ ਗਵਈਏ ਲੋਕ ਹੈਰਾਨ ਹੋ ਜਾਂਦੇ ਜਦੋਂ ਉਹ ਸੁਣਦੇ ਆ ਵੀ ਇਹ ਕੀ ਤਰਾਨੇ ਦੇ ਬੋਲ ਆਮ ਤਰਾਨੇ ਦੇ ਬੋਲਣ ਦੇ ਧੀਮ ਤਾਨਾ ਨਾਨ ਧੀਮ ਤਾਨਾ ਨਾਨ ਤਾਦਰ ਦਾਨੀ ਦਾਨੀ ਇਸ ਤਰ੍ਹਾਂ ਧੀਮ ਤਾਨਾ ਨਾ ਤੋਮ ਤਾਨਾ ਨਾ
ਇਸ ਤਰ੍ਹਾਂ ਗਾਉਂਦੇ ਗਵਈਏ ਲੋਕ, ਬਸ ਧੀਮਤਾ ਨਾਨਾ ਤੋਮਤਾ ਨਾਨਾ ਅਤੇ ਉਹਦੇ ਵਿੱਚ। ਲੇਕਿਨ ਗੁਰੂ ਸਾਹਿਬ ਜੀ ਨੇ ਅਨੰਦਪੁਰ ਸਾਹਿਬ ਦੇ ਵਿੱਚ ਜਦੋਂ ਇਹ ਤਰਾਨਾ ਹਜ਼ੂਰ ਨੇ ਅਰਪਣ ਕੀਤਾ, ਸਾਨੂੰ ਭੇਟਾ ਦਿੱਤੀ, ਬਖਸ਼ਿਸ਼ ਕੀਤੀ, ਉਸ ਵੇਲੇ ਕਿਹਾ ਇਹ ਨਗਾਰੇ ਦੇ ਬੋਲ ਹਨ ਅਤੇ ਨਗਾਰੇ 'ਤੇ ਇਹ ਤਰਾਨਾ ਵੱਜੇ ਜੀ, ਇਹ ਤਾਂ ਤਰਾਨਾ ਅਤੇ ਬੋਲ ਆਹ ਹੁਣ ਦਾਗੜ ਦੀ ਧਰਮ ਦਿਗਤਾਂਗ, ਦਾਗੜ ਦੀ ਧਰਮ ਦਿਗਤਾਂਗ, ਦਾਗੜ ਦੀ ਦੇ ਮੰਦਰਨਾ, ਦਾਗੜ ਦੀ ਦੇ ਤਾਲ, ਕਾਗੜ ਦੇ ਘੁੰਮ ਕਰਨਾ, ਬਾਗੜ ਦੀ ਬ੍ਰਿਗਤੇ ਵਾਂਗ, ਤਾਗੜ ਦੀ ਤੋਮ ਤਰਨਾ, ਤਦਰ ਦਾਨੀ ਦਾਨੀ ਤੁਮ ਦਾਨੀ ਤਦਰ ਤੋਮ ਧਿਰਨਾ। ਇਹਦੇ ਤਰਾਨੇ ਦਾ ਉਚਾਰਨ ਇਸ ਤਰ੍ਹਾਂ, ਤਦਰ ਦਾਨੀ ਦਾਨੀ ਤੁਮ ਦਾਨੀ ਤਦਰ ਥੋਮ ਧਿਰਨਾ, ਤਦਰ ਦਾਨੀ ਦਾਨੀ ਤੁਮ ਦਾਨੀ ਤਦਰ ਥੋਮ ਧਿਰਨਾ, ਤਦਰ ਦਾਨੀ ਦਾਨੀ ਤੁਮ ਦਾਨੀ ਤਦਰ ਥੋਮ ਧਿਰਨਾ, ਧਿਰਨਾ ਤਦਰ ਦਾਨੀ ਦਾਨੀ ਤੁਮ ਦਾਨੀ ਤਦਰ ਥੋਮ ਧਿਰਨਾ, ਧਾਗੜ ਦੀ ਧਰਮ ਦਿਗਦਾਂ, ਧਾਗੜ ਦੀ ਦੇ ਮੰਦਰਨਾ, ਧਾਗੜ ਦੀ ਦੇ ਤਾਂ, ਧਾਗੜ ਦੀ ਘੁੰਮ ਕਰਨਾ, ਬਾਗੜ ਦੀ ਬ੍ਰਿਟੇ ਵਾ, ਧਾਗੜ ਦੀ ਤਾਂ ਉਤਰਨਾ, ਧਾਗੜ ਦੀ ਤਾਂ ਉਤਰਨਾ, ਇਸ ਤਰ੍ਹਾਂ ਤਦਰ ਦਾਨੀ ਦਾਨੀ ਤੁਮ ਦਾਨੀ ਤਦਰ ਧੋਮ ਦੇਨਾ, ਤਦਰ ਦਾਨੀ ਦਾਨੀ ਤੁਮ ਦਾਨੀ ਤਦਰ ਧੋਮ ਦੇਨਾ, ਤਦਰ ਦਾਨੀ ਦਾਨੀ ਤੁਮ ਦਾਨੀ ਤਦਰ ਧੋਮ ਦਿਰਨਾ, ਦਿਰਨਾ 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 ਦਿਰ ਦਿਰਨਾ ਦਿਰ ਅਤੇ ਦਿਰਨਾ, ਇਹ ਵਿਚਿੱਤਰ ਵੀਣਾ ਦੇ ਦੋ ਬੋਲ ਪਾਏ, ਦਿਰ ਅਤੇ ਦਿਰਨਾ। ਗੁਰਵੰਤ ਸਿੰਘ ਜੀ ਦੱਸ ਰਹੇ ਸਨ, ਤੁਹਾਡੀ ਸੋਭਾ ਕਰ ਰਹੇ ਸਨ, ਵੀ ਜਦੋਂ ਕੋਈ ਵਿਦਿਆਰਥੀ ਸਿੱਖਦਾ ਆ ਅਤੇ ਤੁਸੀਂ ਉਦੋਂ ਪੂਰਾ ਦਿਲ ਖੋਲ੍ਹ ਦਿੰਦੇ ਹੋ, ਆਹ ਵੀ ਸਿੱਖ ਲਵੇ। ਬਾਜੀ ਕਈ ਬੱਚੇ ਆਏ, ਕਈ ਵਾਰੀ ਐਸਾ ਹੁੰਦਾ ਉਸਤਾਦ ਲੋਕ ਗੱਲ ਨੂੰ ਛੁਪਾ ਕੇ ਰੱਖਦੇ, ਦੂਜੇ ਕੋਲ ਨਾ ਚਲੀ ਜਾਵੇ, ਇਹ ਇੱਕ ਤੁਹਾਡੇ ਵਿੱਚ ਚੰਗਾ ਗੁਣ ਆ। ਅਤੇ ਬਸ ਜੀ ਇਸ ਤਰ੍ਹਾਂ ਸਮਝੀਦਾ ਵੀ ਜੈਸੇ ਸਾਥ ਮੰਦਰ ਕੰਚਨ ਕੇ ਸ਼ਬਦ ਸੀਗਾ, ਮੈਂ ਤਾਂ ਇਸ ਤਰ੍ਹਾਂ ਸੋਚਦਾ। ਅਤੇ ਅੱਜ ਤੱਕ ਮੈਂ ਕਰੀਬ ਅੱਠਵੀਂ ਕਲਾਸ ਤੋਂ ਸਾਂ, ਜਦੋਂ ਮੈਂ ਬੱਚਿਆਂ ਨੂੰ ਵੱਡਿਆਂ ਨੂੰ ਵਿਦਿਆਰਥੀਆਂ ਨੂੰ ਸਿਖਾਉਣਾ ਸ਼ੁਰੂ ਕਰ ਦਿੱਤਾ ਸੀ, ਪਿਤਾ ਜੀ ਕਹਿੰਦੇ ਨੇ ਕਾਕਾ ਚੱਲ ਤੁਸੀਂ ਸਿਖਾ ਦਿਉ, ਅਤੇ ਉਸ ਤੋਂ ਵੇਲੇ ਤੋਂ ਲੱਗ ਕੇ ਅੱਜ ਤੱਕ ਕਦੀ ਕਿਸੇ ਕੋਈ ਫੀਸ ਲੈ ਕੇ ਨਹੀਂ ਮੈਂ ਸਿਖਾਇਆ। ਅਤੇ ਕੋਈ ਆਉਂਦਾ ਘਰ ਵਿੱਚ, ਕੋਈ ਆਉਂਦਾ ਉਹਨਾਂ ਨੂੰ ਕਹੀਦਾ ਵੀ ਜਿਸ ਤਰ੍ਹਾਂ ਜੋ ਮਰਿਆਦਾ ਆ ਵੀ ਪ੍ਰਸ਼ਾਦ ਲਿਆ ਤਾਂ ਅਰਦਾਸ ਕਰੀਏ ਅਤੇ ਦਸਤਾਰ ਪੇਟਾ ਲਿਆ, ਅਤੇ ਦਸਤਾਰ ਦੇ ਪੇਟਾ ਕਰਕੇ ਅਤੇ ਉਸਤਾਦੀ ਸ਼ਗਿਰਦੀ ਦੇ ਹਿਸਾਬ ਨਾਲ ਫਿਰ ਕਹੀਦਾ ਇੱਕ ਮਹੀਨਾ ਨਹੀਂ, ਦੋ ਮਹੀਨੇ ਨਹੀਂ, ਛੇ ਮਹੀਨੇ ਨਹੀਂ, ਕਾਕਾ ਸਾਲਾਂ ਬੱਧੀ ਪੂਰੀ ਜ਼ਿੰਦਗੀ ਸਿੱਖੋ, ਅਸੀਂ ਸਿਖਾਉਣ ਨੂੰ ਤਿਆਰ ਬੈਠੇ ਹਾਂ, ਜਿਹੜੀ ਚੀਜ਼ ਦੀ ਤੁਹਾਨੂੰ ਲੋੜ ਆ, ਜਿਹੜੀ ਬੰਦਿਸ਼ ਦੀ ਲੋੜ ਆ, ਆਓ ਅਤੇ ਸਿੱਖ ਕੇ ਜਾਓ। ਇਹ ਫਰਾਕ ਦਿੱਲੀ ਤੁਹਾਡੀ, ਕਦੀ ਮਨਾਹੀ ਨਹੀਂ ਕੀਤੀ ਕਿਸੇ ਨੂੰ, ਫਿਰ ਇਹ ਤੁਹਾਡੇ ਚੰਗਾ ਗੁਣ, ਇਹ ਤੁਹਾਡੀ ਸੋਭਾ ਕਰਦੇ। ਅਤੇ ਫਿਰ ਦੇਖੋ ਇੱਕ ਇਹ ਵੀ ਖਿਆਲ ਮਨ 'ਚ ਵੀ ਕਈ ਸਾਡੇ ਕੋਲ PhD ਵਾਲੇ ਵੀ ਆ ਜਾਂਦੇ, MA ਵਾਲੇ ਵੀ ਆ ਜਾਂਦੇ ਸਿੱਖਣ ਵਾਲੇ, ਅਤੇ ਕਈ ਬਿਲਕੁਲ ਅਨਾੜੀ ਆ ਜਾਂਦੇ। ਅਤੇ ਫਿਰ ਕਈ ਦਾ ਸਤਿਗੁਰੂ ਜੇ ਇਹਨਾਂ ਨੂੰ ਕਿਹਾ ਵੀ ਨਹੀਂ ਤੂੰ ਨਹੀਂ ਸਿੱਖ ਸਕਦਾ, ਅਤੇ ਫਿਰ ਮਨ ਟੁੱਟ ਜਾਏਗਾ, ਅਤੇ ਕਈ ਦਾ ਆ ਜਾਓ ਕਾਕਾ ਤੁਹਾਨੂੰ ਵੀ ਸ਼ੁਰੂ ਕਰਾ, ਕਈ ਬਿਲਕੁਲ ਸਾਰੇ ਗਾਵਾਂ ਤੋਂ ਹੀ ਸ਼ੁਰੂ ਕਰਾਈਦਾ, ਅਤੇ ਬਿਲਕੁਲ ਸਾਹ ਅਤੇ ਆਵਾਜ਼ ਵੀ ਨਹੀਂ ਕਈਆਂ ਦੀ ਮਿਲਦੀ, ਅਤੇ ਉਹਨਾਂ ਨੂੰ ਸਿਖਾ ਦੇਈਦਾ, ਕਈ ਦਾ ਨਹੀਂ ਅਪਾਉਂਦੇ। ਅਤੇ ਹੁਣ ਆਪਾਂ ਕਰੀਏ ਤੁਹਾਡੇ ਪਰਿਵਾਰ ਦੀ ਗੱਲ, ਅਤੇ ਪਰਿਵਾਰ ਵਿੱਚ ਕੌਣ ਕੌਣ ਨੇ? ਪਰਿਵਾਰ ਵਿੱਚ ਮਿਸਿਜ ਵੀ ਕੀਰਤਨ ਕਰਦੇ ਆ, ਪਿਤਾ ਜੀ ਤਾਂ ਕੀਰਤਨ ਕਰਦੇ ਸੀ, ਅਤੇ ਦਾਦਿਆਂ ਪੜਦਾਦਿਆਂ ਤੋਂ ਕੀਰਤਨ ਆ ਰਿਹਾ, ਅਤੇ ਹੁਣ ਮਿਸਿਜ ਆ, ਉਹ ਵੀ ਇਹਨਾਂ ਨੂੰ ਸ਼ੌਕ ਪਿਆ ਵਾ, 15 ਸਾਲ ਹੋ ਗਏ ਸਾਡੇ ਵਿਆਹ ਨੂੰ, ਅਤੇ ਉਹਨਾਂ ਨੂੰ ਫਿਰ ਸ਼ੌਕ ਪਿਆ, ਪਹਿਲਾਂ ਨਹੀਂ ਸੀ ਪਰਿਵਾਰ 'ਚ, ਲੇਕਿਨ ਫਿਰ ਉਹਨਾਂ ਨੂੰ ਹੌਲੀ ਹੌਲੀ ਹੁਣ ਰਾਗ ਹੀ ਕਰਵਾਏ, ਉਹਨਾਂ ਦਾ ਨਾਂ ਸ਼ਰਨਜੀਤ ਕੌਰ ਹੈ, ਅਤੇ ਰਾਗ ਹੀ ਉਹ ਉਹਨਾਂ ਰੀਤ ਕਹਿੰਦੇ ਮੈਂ ਰੀਤ ਕਰਨੀ ਨਹੀਂ ਆ, ਅਤੇ 5, 6, 7, 8, 10 ਰਾਗ ਕਰ ਲਏ ਆ, ਅਤੇ ਉਸੇ ਕਰਦੇ ਰਹੇ, ਬੱਚੇ ਮੇਰੇ ਛੋਟੇ ਅਜੇ, ਅਤੇ ਉਹਨਾਂ ਨੂੰ ਵੀ ਸਿਖਾ ਰਹੇ, ਬਹੁਤ ਵਧੀਆ ਕੀਰਤਨ ਕਰਦੇ ਆ, ਬਹੁਤ ਵਧੀਆ ਤਰਾਨੇ ਜਿਹੜੇ ਮੈਂ ਉਚਾਰਨ ਕੀਤੇ ਆ, ਤਰਾਨੇ ਇਤੀ ਨੌਬਤ ਗਾਨਾ ਨਾਨਾ ਇੱਕ ਤਰਾਨਾ ਮੈਂ ਗਾਉਂਦਾ, ਉਹ ਵੀ ਗਾਉਂਦੇ ਆ, ਅੱਛਾ ਉਹ ਤਰਾਨਾ ਬੜਾ ਵਧੀਆ ਸੁਣਿਆ, ਸ਼ਾਇਦ ਪੰਥ 'ਚ ਬੜਾ ਗਾਈਦਾ, ਅੱਛਾ ਇਤੀ ਨੌਬਤ ਇਤੀ ਨੌਬਤ ਗਾਨਾ ਨਾਨਾ ਗਾਨਾ ਨਾਨਾ ਗਾਨਾ ਨਾਨਾ ਗਾਨ ਯਾਰ ਗਰਜੇ ਇਤੀ ਨੌਬਤ, ਉਹ ਇਸ ਨਾਲੋਂ ਵੀ ਤੇਜ਼ ਲੈ ਤੇ ਗਾਉਂਦੇ, ਇਹਦੀ ਨੌ ਬਿਤ ਗਾਨਾ ਨਾ ਗਾਨਾ ਨਾ ਗਾਨਾ ਨਾ ਗਾਨ ਯਾਰੇ ਉਹਦਾ ਗਰਜੇ, ਇਹਦੀ ਨੌ ਬਿਤ ਗਾਨਾ ਨਾ ਗਾਨਾ ਨਾ ਗਾਨਾ ਨਾ ਗਾਨ ਯਾਰੇ ਉਹਦਾ ਗਰਜੇ, ਇਹਦੇ ਰੁਦਰ ਸਰ ਚੱਲ ਉਜਾਤ ਹੈ ਜਗੜਦੀ ਚੱਲ ਵਰੇ ਉੱਤ ਵਰ, ਇਹਦੀ ਨੌ ਬਿਤ ਗਾਨਾ ਨਾ ਗਾਨਾ ਨਾ ਗਾਨਾ ਨਾ ਗਾਨ ਯਾਰੇ ਉਹਦੇ ਗਰਜੇ, ਇਹ ਬੰਦਿਸ਼ਾਂ ਫਿਰ ਧੂਮ ਭਰੀ ਜਗਤ ਮੇ ਤੁਮਰੀ ਉਹ ਗਾਉਂਦੇ ਆ, ਚਤਰੰਗ ਗਾਉਂਦੇ ਆ, ਠੁਮਰੀ ਗਾਉਂਦੇ ਆ, ਪੜਤਾਲ ਗਾਉਂਦੇ ਆ, ਧਮਾਰ ਗਾਉਂਦੇ ਆ, ਇਹ ਆੜਾ ਚੁਤਾਲਾ ਗਾਉਂਦੇ ਆ, ਅਤੇ ਬੜਾ ਛੋਟੇ ਆ, ਅਤੇ ਪਰ ਇੱਕ ਦਾ ਨਾਂ ਪਦਮਪ੍ਰੀਤ ਸਿੰਘ ਹੈ, ਉਹ 14 ਸਾਲ ਦਾ ਵਾ, ਉਹ ਤਬਲਾ ਬਹੁਤ ਵਧੀਆ ਵਜਾਉਂਦਾ, ਅਤੇ ਇੱਕ ਪ੍ਰਭਪ੍ਰੀਤ ਸਿੰਘ 10 ਸਾਲ ਦੀ ਉਮਰ ਆ, ਉਹ ਸੈਂਟਰ ਦੇ ਵਿੱਚ ਬਹਿ ਜਾਂਦਾ ਵਿਚਕਾਰ, ਕਹਿੰਦਾ ਮੈਂ ਜਥੇਦਾਰ ਹਾਂ, ਅਤੇ ਉਹ ਨਾਲ ਬਹੁਤ ਅੱਛਾ ਕੀਰਤਨ ਕਰਦਾ ਵਿੱਚ ਬੈਠ ਕੇ, ਅਤੇ ਇੱਕ ਸਾਈਡ 'ਤੇ 3 ਬੇਟੇ ਆ, ਇੱਕ ਨਵਕਰਨਵੀਰ ਸਿੰਘ ਉਹ ਵੀ ਨਾਲ ਸਾਈਡ 'ਤੇ ਬੜੀ ਪ੍ਰੋਪਰ, ਦੋਨੇ ਇਕੱਠੇ ਆਵਾਜ਼ ਚੁੱਕਦੇ ਆ, ਇਕੱਠੇ ਗਾਉਂਦੇ ਆ, ਅਤੇ ਨਾਲ ਸਾਈਡ 'ਤੇ ਤੁਹਾਡੇ ਭਾਈ ਸਾਹਿਬ ਨੇ
ਸਾਈਡ 'ਤੇ ਜਥੇ ਦੇ ਵਿੱਚ ਸਾਡੇ ਜਿਹੜੇ ਮੈਂਬਰ ਜਿਹੜੇ ਉਹ ਸ਼ੁਰੂ ਤੋਂ ਹੀ ਸਾਡੇ ਪਿਤਾ ਜੀ ਦੇ ਨਾਲ ਹੀ ਮੇਰੇ ਵੱਡੇ ਬ੍ਰਦਰ ਹੀ ਸਨ, ਭਰਾ ਸਨ ਸਾਡੇ ਮੁਖਤਿਆਰ ਸਿੰਘ, ਸੁਰਿੰਦਰ ਸਿੰਘ, ਪ੍ਰੋਫੈਸਰ ਕੁਲਵੰਤ ਸਿੰਘ, ਪ੍ਰੋਫੈਸਰ ਕੁਲਦੀਪ ਸਿੰਘ ਅਤੇ ਦਾਸ ਅਤੇ ਛੋਟਾ ਭਰਾ ਮਨਜੀਤ ਸਿੰਘ, ਅਸੀਂ 6 ਭਰਾ ਅਤੇ ਉਹ ਸਾਰੇ ਕੀਰਤਨ ਕਰਦੇ, ਸਾਰਿਆਂ ਨੂੰ ਕੀਰਤਨ ਅਤੇ ਪਿਤਾ ਜੀ ਦੇ ਨਾਲ ਸਾਰੇ ਕਰਦੇ ਰਹੇ ਅਤੇ ਨਿਪੁੰਨ ਹੋ ਗਏ ਅਤੇ ਬਸ ਇਸ ਤਰ੍ਹਾਂ ਕਰਕੇ ਉਹ ਸਾਡੇ ਜਥੇ 'ਚ ਹੁਣ ਜਿਹੜੇ ਸ਼ਾਮਿਲ ਆ ਉਹ ਮਨਜੀਤ ਸਿੰਘ ਛੋਟੇ ਬ੍ਰਦਰ ਭਰਾ ਆ, ਤਬਲਾ ਬਹੁਤ ਆਲਾ, ਲੋਕ ਹੀ ਉਹਨਾਂ ਨੂੰ ਉਸਤਾਦ ਕਹਿੰਦੇ ਆ, ਕਹਿੰਦੇ ਕੈਸਾ ਤਬਲਾ ਮਨਜੀਤ ਸਿੰਘ ਅਤੇ ਕੈਸਾ ਤਬਲਾ ਵਜਾ ਰਿਹਾ ਅਤੇ ਹਰਿਮੰਦਰ ਸਾਹਿਬ ਲੋਕ ਕਹਿੰਦੇ ਤਬਲਾ ਤਾਂ ਹੋਵੇ ਤਾਂ ਮਨਜੀਤ ਸਿੰਘ ਵਰਗਾ, ਮਤਲਬ ਕਹਿੰਦੇ ਵੀ ਐਸੀ ਸਫਾਈ ਦੇ ਨਾਲ ਇੰਨੀ ਸੰਗਤ ਵਧੀਆ ਕਰਦੇ ਆ ਵੀ ਇੱਦਾਂ ਮਹਿਸੂਸ ਨਹੀਂ ਹੋਣ ਦਿੰਦੇ ਵੀ ਡਿਸਟਰਬ ਨਹੀਂ, ਪਰੇਸ਼ਾਨ ਨਹੀਂ, ਲੈਅ ਨੂੰ ਸੰਭਾਲ ਕੇ, ਅਗਲੇ ਦੀ ਗਾਇਕੀ ਨੂੰ ਸਮਝ ਕੇ, ਬੰਦਿਸ਼ ਨੂੰ ਸਮਝ ਕੇ, ਤਾਲ ਲਾਉਣਾ, ਠੇਕਾ ਚੂਜ ਕਰਨਾ ਕਿ ਇੱਥੇ ਆਹ ਲੱਗਣਾ ਚਾਹੀਦਾ, ਇੱਥੇ ਆਹ ਲੱਗਣਾ ਚਾਹੀਦਾ, ਇੱਥੇ ਆਹ ਬੋਲ ਵੱਜ ਜਾਣੇ ਚਾਹੀਦੇ, ਇੱਥੇ ਇੱਦਾਂ ਸੁੰਦਰਤਾ ਜਾਏਗੀ, ਇਹ ਉਹਨਾਂ ਦੀ ਇੱਕ ਵਡਿਆਈ ਹੈ ਅਤੇ ਉਸਤਾਦੀ ਆ, ਮੇਰੇ ਦਿਲ ਕਰਦਾ ਤੁਹਾਡੇ ਅਤੇ ਸਾਈਡ 'ਤੇ ਜਿਹੜਾ ਉਹ ਸਾਡਾ 15-16 ਸਾਲ ਤੋਂ ਪਹਿਲਾਂ ਬ੍ਰਦਰ ਹੀ ਰਹੇ ਆ, ਭਰਾ ਰਹੇ ਆ, ਹੁਣ ਭਤੀਜਾ ਸਾਡਾ ਕੁਲਦੀਪ ਸਿੰਘ, ਕੁਲਦੀਪ ਸਿੰਘ, ਅਤੇ ਹੁਣ ਅਸੀਂ ਹਰਿਮੰਦਰ ਸਾਹਿਬ ਤੋਂ ਸ਼ੁਰੂ ਕੀਤਾ ਤਾਊਸ 'ਤੇ ਸ਼੍ਰੀ ਪਾਲ ਸਿੰਘ ਉਹ ਸਾਡੇ ਨਾਲ ਤਾਊਸ ਵਜਾਉਂਦਾ ਅਤੇ ਨਿਯੁਕਤੀ ਵੀ ਸਾਡੀ ਇਕੱਠੀਆਂ ਹੋਈ, ਅਸੀਂ ਹੁਣ 4 ਸਿੰਘ ਚੌਂਕੜੀ ਜਿਹਨੂੰ ਕਹਿੰਦੇ ਆ, ਪੁਰਾਣੇ ਲੋਕ 4 ਬੰਦਿਆਂ ਦਾ ਜਥਾ ਹੁੰਦਾ ਸੀ ਅਤੇ ਉਹ ਚੌਂਕੜੀ ਕਹਿੰਦੇ ਹੁੰਦੇ ਸੀ, ਚੌਂਕੜੀ ਇੱਕ 33 ਸਾਹ ਜ਼ਰੂਰ ਹੋਣਾ, ਉਹ ਮਰਿਆਦਾ ਨੂੰ ਅਸੀਂ ਕਾਇਮ ਕਰਦੇ ਪਏ ਕਿ ਨਾਲ ਚੌਥਾ ਬੰਦਾ 33 ਸਾਹ ਵਜਾਵੇ ਅਤੇ ਮੈਂ ਵੀ 33 ਸਾਹ ਹੁਣ ਕਾਫੀ ਵਜਾਉਣ ਲੱਗ ਪਏ ਹਾਂ। ਅਤੇ ਤੁਸੀਂ ਕਠਿਨ ਮਾਤਰਾ 'ਚ ਵੀ ਗਾਉਂਦੇ ਹੋ, ਜਿਵੇਂ 5 ਮਾਤਰਾ ਹੋ ਗਈਆਂ, ਹੋਰ ਵੀ ਇਸ ਤਰ੍ਹਾਂ ਦੇ ਕਈ ਤਾਲ ਅਸੀਂ ਘੱਟ ਸੁਣਦੇ ਹਾਂ। ਬਿਲਕੁਲ ਬਿਲਕੁਲ, 5 ਮਾਤਰਾ ਦਾ ਸੁਣਾ ਦਿਓ ਫਿਰ। 5 ਮਾਤਰ ਹੋਇਆ, ਫਿਰ ਚਲੋ 7 ਮਾਤਰ, 9 ਮਾਤਰ ਮਤ ਤਾਲ, 11 ਮਾਤਰ ਉੱਧਰ ਤਾਲ, 12 ਮਾਤਰ ਚਾਲ ਤਾਲ, 1 ਤਾਲ, 13 ਮਾਤਰ, ਫਿਰ 15 ਮਾਤਰ 5 ਤਾਲ ਕੀ ਸਵਾਰੀ, 14 ਮਾਤਰ ਦਾ ਤਾਲ ਆੜਾ ਚੁਤਾਲਾ ਹੋ ਗਿਆ, ਫਰੋਦਸਤ ਹੋ ਗਿਆ, 15 ਮਾਤਰ ਦਾ ਗਜ ਜੰਪਾ ਤਾਲ ਹੋ ਗਿਆ, ਇਹ ਵੀ ਤਾਲ, 16 ਮਾਤਰ ਦੀ ਧਮਾਰ ਹੋ ਗਈ, ਹੈਂ 14 ਦੀ ਵੀ ਹੁੰਦੀ, 16 ਦੀ ਵੀ ਆ, 17 ਦਾ ਸ਼ਿਖਰ ਤਾਲ ਹੋ ਗਿਆ, 18 ਦਾ ਖੱਟ ਤਾਲ ਹੋ ਗਿਆ, 19 ਦਾ ਇੰਦਰ ਤਾਲ ਹੋ ਗਿਆ, ਅਤੇ ਇਹ ਸਾਰੇ ਤਾਲਾਂ 'ਚ ਅਸੀਂ ਬੰਦਿਸ਼ਾਂ ਗਾਇਨ ਕੀਤੀਆਂ ਮੰਜੀ ਸਾਹਿਬ ਜੀ, 21 ਮਾਤਰਾ ਹੋ ਗਿਆ, ਮਲ ਤਾਲ ਹੋ ਗਿਆ, 22 ਮਾਤਰ ਦਾ ਅਸ਼ਟ ਮੰਗਲ ਹੋ ਗਿਆ, ਇਸ ਤਰ੍ਹਾਂ ਕਰਕੇ 25 ਮਾਤਰ ਦਾ ਲਕਸ਼ਮੀ ਤਾਲ ਹੋ ਗਿਆ, ਅਤੇ ਗੁਰੂ ਸਾਹਿਬ ਜੀ ਨੇ 42 ਮਾਤਰ ਤੱਕ ਤਾਲ ਲਿਖੇ, ਜੋ ਧੰਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ 42 ਮਾਤਰ ਦਾ ਤਾਲ ਦੇ ਵਿੱਚ ਕੀਰਤਨ ਅਸੀਂ ਕਰ ਸਕਦੇ ਹਾਂ। ਜੇ ਅਜੇ ਉਸ ਵਿੱਦਿਆ ਤੋਂ ਅਸੀਂ ਪੂਰੇ ਜਾਣੂ ਨਹੀਂ ਹੋਏ, ਸਤਿਗੁਰੂ ਸਾਨੂੰ ਬਲ ਬਖਸ਼ਿਸ਼ ਕਰਨ ਅਤੇ ਸਾਰੇ ਪੰਥ ਨੂੰ ਅਤੇ ਸਾਰੇ ਗੁਣੀ ਜਨਾਂ ਨੂੰ, ਰਾਗੀ ਜਨਾਂ ਨੂੰ ਵੀ ਜਿਹੜੇ ਕਿ 42 ਮਾਤਰਾ 'ਚ ਗਾਉਣ, ਜਿਹੜੇ ਕਿ ਉਹ 17 ਘਰ ਹੈ ਜਿਹੜੇ ਨਾ ਜੀ, ਉਹ ਇਹ ਸਾਰੇ ਤਾਲਾਂ ਦਾ ਜ਼ਿਕਰ ਆ ਅਤੇ ਕੁਝ ਇਹਨਾਂ 'ਚ ਜ਼ਰੂਰ ਸੁਣਾਓ ਤੁਸੀਂ ਕਠਿਨ ਤਾਲਾਂ ਵਿੱਚ। ਹਾਂ, ਕਠਿਨ ਤਾਲ ਜਿਸ ਤਰ੍ਹਾਂ ਜੀ, ਇੱਕ ਪੁਰਾਤਨ ਮਨਸ਼ਾ ਭਾਈ ਸਮੋਨ ਸੋਹਣਾ ਦੀ, ਅੱਛਾ, ਅਤੇ ਸਾਡੇ ਉਸਤਾਦ ਸੀ ਗਿਆਨੀ ਚਤਰ ਸਿੰਘ ਜੀ, ਇਹ ਦੇ ਦਿਲਰਬਾ ਵਜਾਉਂਦੇ ਸੀ ਅਤੇ ਉਹਨਾਂ ਨੇ ਇੱਕ ਸਾਨੂੰ ਸੁਣਾਈ, ਬੰਦੇ ਸਿਖਾਈ ਸੀ, ਕਾਫੀ ਸਿੱਖੀਆਂ ਉਹਨਾਂ ਦੀ ਬੰਦਿਸ਼ ਆ। ਹੇ ਗੋਬਿੰਦ, ਹੇ ਗੋਪਾਲ, ਹੇ ਦਿਆਲ ਲਾਲ, ਲਾਲ ਪਾਲ, ਹੇ ਦਿਆਲ ਲਾਲ, ਲਾਲ ਹੇ ਗੋਬਿੰਦ, ਹੇ ਗੋਪਾਲ। ਜਦੋਂ ਰਾਜੇ ਮਹਾਰਾਜ ਜੀ ਦੇ ਸਵਾਰੀਆਂ ਜਾਂਦੀਆਂ ਸੀ ਨਾ, ਉਸ ਤੋਂ 4 ਤਲ ਕੀ ਸਵਾਰੀ, 5 ਤਲ ਕੀ ਸਵਾਰੀ, ਉਹ ਤਾਲ ਉਦੋਂ ਬਣੇ ਸਨ ਟੇਢੇ ਮੇਢੇ ਵਿੱਚ ਰਸਤਿਆਂ 'ਤੇ, ਜਦੋਂ ਪਾਲਕੀ ਚੁੱਕ ਕੇ ਰਾਜੇ ਮਹਾਰਾਜੇ ਸਵਾਰੀਆਂ ਕਰਦੇ, ਪਾਲਕੀ ਜਾਂਦੀ ਸੀ ਤਾਂ ਕਦੀ ਕੱਚੇ ਰਸਤੇ ਹੁੰਦੇ ਸੀ, ਪੈਰ ਨੀਵੇਂ ਥਾਂ ਪੈ ਗਏ ਅਤੇ ਪਾਲਕੀ ਇੱਧਰ ਨੂੰ ਹੋ ਗਈ, ਇੱਧਰ ਪੈ ਗਏ ਤਾਂ ਪਾਲਕੀ ਇੱਧਰ ਨੂੰ ਹੋ ਗਈ। ਹੁਣ ਵੀ ਜਦੋਂ ਹਰਿਮੰਦਰ ਸਾਹਿਬ ਸਵੇਰੇ ਪ੍ਰਕਾਸ਼ ਹੁੰਦਾ, ਜਦੋਂ ਮਹਾਰਾਜ ਆ ਰਹੇ ਹੁੰਦੇ ਆ ਅਤੇ ਉਦੋਂ ਦੇਖੋ ਜਦੋਂ ਮੋਢਾ ਦਿੰਦੇ ਆ ਸੰਗਤਾਂ ਪ੍ਰੇਮੀ ਪਿਆਰੇ, ਜਦੋਂ ਪਾਲਕੀ ਸਾਹਿਬ ਨੂੰ ਮੋਢਾ ਦਿੰਦੇ ਅਤੇ ਕਦੀ ਮੋਢਾ ਜਦੋਂ ਕੱਢਦੇ ਆ ਉਹ ਪਾਲਕੀ ਦੀ ਝੋਲ ਇੱਧਰ ਹੋ ਜਾਂਦੀ, ਅਤੇ ਜਦੋਂ ਮੋਢਾ ਦਿੰਦੇ ਆ ਕਦੀ ਇੱਧਰ ਹੋ ਜਾਂਦੇ, ਇੱਧਰਲਾ ਮੋਢਾ ਦਿੰਦਾ ਤਾਂ ਇੱਧਰ ਝੋਲ ਸਵਾਰੀ ਬਣ ਜਾਂਦੀ, ਸਵਾਰੀ ਅਤੇ ਇਸ ਵਾਸਤੇ ਮੈਂ ਕਈ ਵਾਰ ਸੋਚਦਾ ਕਿ ਜਦੋਂ ਪਾਲਕੀ ਸਾਹਿਬ ਆਵੇ ਅਤੇ 5 ਤਲ ਕੀ ਸਵਾਰੀ ਹੋਵੇ, 4 ਤਲ ਕੀ ਸਵਾਰੀ ਦਾ ਸ਼ਬਦ ਹੋਵੇ, ਤਾਂ ਫਿਰ ਆਨੰਦ ਆਉਂਦਾ ਵੀ ਉਹ ਝੋਲ ਦੇ ਨਾਲ, ਪਾਲਕੀ ਸਾਹਿਬ ਦੇ ਨਾਲ ਉਹ ਝੋਲ ਮਿਲਦੀ ਹੈ।
ਇਹ ਮੇਰੀ ਇੱਕ ਨਵੀਂ ਟੈਕਨੀਕ ਹੈ, ਨਵੀਂ ਸੋਚ ਹੈ। ਚੰਗੀ ਸੋਚ ਹੈ ਤੁਹਾਡੀ। ਹਾਂਜੀ, ਅਤੇ ਇਹ ਜਿਹੜਾ ਤੁਹਾਡੇ ਨਾਮ ਦੇ ਨਾਲ ਬਈ ਗੁਰਮੀਤ ਸਿੰਘ ਸ਼ਾਂਤ, ਇਹ ਕਿਵੇਂ ਲੱਗਦਾ? ਇਹ ਜੀ ਸਾਡੇ ਸਾਡੇ ਪਿਤਾ ਜੀ ਦੇ ਉਸਤਾਦ ਸਨ ਗਿਆਨੀ ਜਸਵੰਤ ਸਿੰਘ ਜੀ ਜੋਸ਼। ਅੱਛਾ। ਉਹ ਕਹਿੰਦੇ ਵੀ ਪੁੱਤਰ ਤੇਰਾ ਨਾਂ, ਅਸੀਂ ਕਹਿੰਦੇ ਸ਼ਾਂਤ ਸਾਹਿਬ ਨੂੰ ਕਹਿੰਦੇ ਸਾਡੇ ਪਿਤਾ ਜੀ ਨੂੰ ਵੀ ਤੁਹਾਡਾ ਗਿਆਨੀ ਕਿਸ਼ਨ ਸਿੰਘ ਆ, ਅਤੇ ਅਸੀਂ ਤੁਹਾਡੇ ਨਾਮ ਦੇ ਨਾਲ ਸ਼ਾਂਤ ਲਾ ਦੇਣਾ। ਪਿਤਾ ਜੀ ਕਹਿੰਦੇ ਜੀ ਉਹ ਕਿਉਂ? ਕਹਿੰਦੇ ਵੀ ਪੁੱਤਰ ਤੁਸੀਂ ਸ਼ਾਂਤ ਰਹਿੰਦੇ ਜੋ, ਤੁਹਾਡਾ ਸੁਭਾਅ ਬੜਾ ਸ਼ਾਂਤ ਆ, ਬੜੇ ਮਿੱਠ ਬੋਲੇ ਜੋ, ਅਤੇ ਇਸ ਵਾਸਤੇ ਤੁਹਾਡਾ ਨਾਂ ਅਸੀਂ ਅੱਜ ਤੋਂ ਤਖਾਲਸ ਤੁਹਾਨੂੰ ਸ਼ਾਂਤ ਦਿੱਤਾ। ਉਹ ਫਿਰ ਉਹਨਾਂ ਦਾ ਨਾਂ ਸ਼ਾਂਤ ਸੀ। ਹੁਣ ਵੀ ਲੋਕ ਕਈ ਵਾਰ ਕਹਿੰਦੇ ਭਾਈ ਸਾਹਿਬ ਤੁਹਾਡੀ ਗਾਇਕੀ ਦੇ 'ਚ ਤਾਂ ਬੜੀ ਤੇਜ਼ੀ ਤਰਾਟੀ ਆ, ਬੜੀ ਫੁਰਤੀ ਆ, ਜੋਸ਼ ਬੜਾ, ਤੁਸੀਂ ਬੜੇ ਬੜੇ ਤਰਾਨੇ ਗਾਉਂਦੇ ਜੋ, ਬੜੇ ਬੜੇ ਅੱਛੀਆਂ ਅੱਛੀਆਂ ਚੀਜ਼ਾਂ ਅਤੇ ਜੋਸ਼ ਨਾਲ ਗਾਉਂਦੇ ਜੋ, ਅਤੇ ਪਰ ਜਦੋਂ ਤੁਸੀਂ ਤੁਹਾਡੇ ਸ਼ਾਂਤ ਦੇ ਨਾਲ ਕਿਸ ਤਰ੍ਹਾਂ, ਫਿਰ ਅਸੀਂ ਕਹਿੰਦੇ ਜੀ ਸੁਭਾਅ ਕਰਕੇ ਹੀ ਸਾਡਾ ਨਾਮ ਵੀ, ਪਿਤਾ ਜੀ ਕਹਿੰਦੇ ਪਿੱਤਰ, ਇਹ ਹੁਣ ਤਾਂ ਪਿਤਾ ਪੁਰਖ ਹੀ ਚੱਲ ਰਿਹਾ ਜੀ, ਹੁਣ ਸਾਡੇ ਬੱਚੇ ਵੀ, ਸਾਡੇ ਭਤੀਜੇ ਵੀ, ਸਾਡੇ ਭਰਾ ਵੀ ਉਹ ਸ਼ਾਂਤ ਹੀ ਆਪਣੇ ਆਪ ਨੂੰ ਕਹਿੰਦੇ ਆ। ਇਹ ਕੋਈ ਸਾਡੀ ਗੋਤ ਨਹੀਂ ਹੈ, ਕੋਈ ਜਾਤ ਗੋਤ ਨਹੀਂ, ਇਹ ਤਖਲਸ ਤੁਹਾਡੇ ਪਿਤਾ ਜੀ ਨੂੰ, ਤੁਹਾਡੇ ਉਸਤਾਦ ਵੱਲੋਂ, ਜੋ ਉਸਤਾਦਾਂ ਵੱਲੋਂ ਗਵਈਆਂ ਲੋਕਾਂ ਦੇ ਕਈ ਤਖਲਸ ਰੱਖੇ ਜਾਂਦੇ, ਉਹਨਾਂ ਮਿਲਿਆ ਉਹ ਤਖਲਸ ਹੈ, ਤਖਲਸ ਹੈ। ਹਾਂਜੀ ਹਾਂਜੀ, ਮੇਰਾ ਦਿਲ ਤਾਂ ਕਰਦਾ ਸੁਣੀ ਹੀ ਜਾਈਏ, ਤੁਹਾਡੇ ਕੋਲ ਐਸੀਆਂ ਐਸੀਆਂ ਚੀਜ਼ਾਂ ਨੇ, ਉਹ ਸਾਰਿਆਂ ਕੋਲ ਨਹੀਂ, ਮਹਾਰਾਜ ਨੇ ਤੁਹਾਡਾ ਪਿਆਰ ਹੈ ਜੀ, ਤੁਹਾਡਾ ਪਿਆਰ ਹੈ, ਤੁਸੀਂ ਪਿਆਰ ਕਰਦੇ ਜੋ, ਤੁਹਾਡਾ ਗਲਾ ਅੱਛਾ, ਬੜਾ ਵਧੀਆ ਸੁਰੀਲਾ, ਅਤੇ ਤੁਸੀਂ ਸਵਰ 'ਚ ਕੀਰਤਨ ਕਰਦੇ, ਤੁਹਾਨੂੰ ਇਸ਼ਕ ਆ, ਮੁਹੱਬਤ ਆ ਸੰਗੀਤ ਨਾਲ, ਰਾਗਾਂ ਨਾਲ। ਸਾਨੂੰ ਸ਼ੌਂਕ ਵੀ ਮੈਨੂੰ ਰਹਿੰਦਾ ਵੀ ਤੁਹਾਡੇ ਵਰਗੇ ਆ ਸੁਗਣ ਸਿਆਣੇ ਗਵਈਆਂ ਨੂੰ ਸੁਣੀਏ। ਵਾਹਿਗੁਰੂ। ਅਤੇ ਸਾਡੇ ਕੀਰਤਨੀਆਂ ਵਿੱਚ ਆਹ ਜਿਹੜਾ ਵੱਖਰਾ ਅੰਦਾਜ਼ ਤੁਹਾਡੇ ਕੋਲ, ਵੱਖਰੀ ਬਖਸ਼ਿਸ਼ ਹੈ, ਉਹ ਸਾਰਿਆਂ ਕੋਲ ਨਹੀਂ, ਉਹਦੀ ਮਿਹਰ ਆ ਜੀ, ਮਿਹਰ ਸਤਿਗੁਰ ਦੀ ਮਿਹਰ। ਜਿਹੜਾ ਤੁਹਾਡਾ ਰਿਆਜ਼ ਗਲੇ 'ਚੋਂ ਬੋਲਦਾ ਆ, ਇਹ ਬੜੀ ਵੱਡੀ ਗੱਲ ਆ, ਅਤੇ ਮੈਂ ਆਖਾਂਗਾ ਵੀ ਤੁਸੀਂ ਆਪਣੇ ਇਸ ਵਿਦਵਤਾ ਭਰੇ ਖਜ਼ਾਨੇ ਵਿੱਚੋਂ ਆਉਣ ਵਾਲੇ ਕੀਰਤਨੀਆਂ ਨੂੰ ਜਾਂਦੇ ਜਾਂਦੇ ਜ਼ਰੂਰ ਕੁਛ ਸੰਦੇਸ਼ ਦਿਓ। ਇੱਕ ਗੱਲ ਤਾਂ ਸਾਂਝੀ ਹੋਈ ਸੀ ਹੁਣੇ ਵੀ ਹਰਮੋਨੀਅਮ ਸਿੱਖ ਪੰਥ ਵਿੱਚ 100 ਸਾਲ ਤੋਂ ਆਇਆ। ਹਾਂਜੀ, ਮੈਂ ਬੜਾ ਹੈਰਾਨ ਹੁੰਦਾ ਕਈ ਵਾਰ ਵੀ ਤੰਤੀ ਸਾਜ਼ ਗੁਰੂ ਸਾਹਿਬ ਜੀ ਨੇ ਸਾਨੂੰ ਬਖਸ਼ਿਸ਼ ਕੀਤੇ ਸਨ, ਪਰ ਹਰਮੋਨੀਅਮ ਕਿੱਦਾਂ ਆ ਗਿਆ? ਅੱਛਾ। ਪਰ ਹਰਮੋਨੀਅਮ ਯੁੱਗ ਦੇ ਨਾਲ ਜਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਤੋਂ ਬਾਅਦ ਸਿੱਖਾਂ ਦਾ ਪਹਿਰਾਵੇ ਬਦਲ ਗਏ, ਹਾਂਜੀ ਹਾਂਜੀ, ਬਾਣੇ ਬਦਲ ਗਏ, ਪੈਂਟਾਂ ਆ ਗਈਆਂ, ਪੱਗਾਂ ਨੋਕ ਵਾਲੇ ਆ ਗਈਆਂ, ਤਰ੍ਹਾਂ ਤਰ੍ਹਾਂ ਦੇ ਪਹਿਰਾਵੇ ਬਦਲ ਗਏ। ਨਹੀਂ ਤਾਂ ਪਹਿਲਾਂ ਗੁਰੂ ਗੋਬਿੰਦ ਸਿੰਘ ਦੇ ਵੇਲੇ ਚੋਲੇ ਪਾਉਂਦੇ ਸਨ, ਗਾਤਰੇ ਪਾਉਂ, ਉੱਥੋਂ ਦੀ ਗਾਤਰੇ ਅਤੇ ਨਿਹੰਗੀ ਬਾਣੇ ਸਨ। ਉਹ ਇਸੇ ਤਰ੍ਹਾਂ ਪਹਿਰਾਵੇ ਚੇਂਜ ਹੋ ਗਏ, ਇਸੇ ਤਰ੍ਹਾਂ ਸਾਜ਼ ਵੀ ਚੇਂਜ ਹੋ ਗਏ। ਹਾਂਜੀ, ਇਹ ਸਾਜ਼ ਔਖੇ ਸਨ, ਤੰਤੀ ਸਾਜ਼ਾਂ ਨੂੰ ਕੋਈ ਹੱਥ ਨਹੀਂ ਸੀ ਪਾਉਂਦਾ, ਦਰਬਾ ਨੂੰ, ਤਾਊਸ ਨੂੰ, ਸਰੰਦੇ ਨੂੰ, ਅਤੇ ਉਹ ਫਿਰ ਵਾਜਾ ਸੁਖੈਨ ਆ। ਇਹ ਇੱਕ ਹਫ਼ਤੇ ਦੇ ਵਿੱਚ ਹੀ ਤੁਸੀਂ ਆਵਾਜ਼ਾਂ ਸਿੱਖ ਲਓ ਅਤੇ ਕੋਈ ਸ਼ਬਦ ਕਰ ਲਓ ਅਤੇ ਤੁਸੀਂ ਗਾ ਸਕਦੇ ਜੋ, ਲੇਕਿਨ ਤੰਤੀ ਸਾਜ਼ ਜਾਣ ਵਾਸਤੇ ਬੜੇ ਬੜੇ ਮਹੀਨੇ ਗਜ ਦੀ ਮਿਹਨਤ ਆ, ਮਿਹਨਤ ਆ। ਲੇਕਿਨ ਬਸ ਇਹ ਪੁਰਾਣੇ ਰਾਗਿਆਂ ਦੇ ਵਿੱਚੋਂ ਇਹ ਨਹੀਂ ਵੀ ਵਾਜਾ ਵਜਾ ਕੇ ਗੁਣੀ ਲੋਕ ਨਹੀਂ ਹੋਏ, ਬੜੇ ਬੜੇ ਗੁਣੀ ਲੋਕ, ਭਾਈ ਸਮੋਸੇ ਨਹੀਂ ਵਾਜੇ ਨਾਲ ਕੀਰਤਨ ਕਰਦੇ ਸੀ, ਭਾਈ ਬਖਸ਼ੀਸ਼ ਸਿੰਘ ਜੀ, ਇਸ ਵੇਲੇ ਭਾਈ ਬਲਬੀਰ ਸਿੰਘ ਜੀ, ਐਸੇ ਗੰਧਰਵ ਕੀਰਤਨੀ ਹੈ, ਵਾਜੇ ਨਾਲ ਕੀਰਤਨ ਕਰਦੇ ਆ, ਅਤੇ ਬੜੇ ਬੜੇ ਭਾਈ ਸੰਤਾ ਸਿੰਘ ਜੀ ਪਿੰਨੀ ਦਾ ਨੜੀਏ ਚਮਕਣ ਤਾਰੇ, ਭਾਈ ਸੁਰਜਨ ਸਿੰਘ ਜੀ ਦਾਸਾਂ ਦੀ ਵਾਰ ਅਜੇ ਤੱਕ ਇੰਨੀ ਮਸ਼ਹੂਰ ਆ, ਬਿਲਕੁਲ ਉਹੋ ਜਿਹੀ ਆਸਾਂ ਦੀ ਵਾਰ ਆਵਾਜ਼ੇ ਨਾਲ ਲਾਉਂਦੇ ਸਨ। ਲੇਕਿਨ ਉਹ ਇੱਕ ਟਰੈਂਡ ਬਣ ਚੁੱਕਿਆ ਸੀ, ਇੱਕਦਮ ਆਵਾਜ਼ਾ ਆਇਆ, ਲੋਕਾਂ ਨੇ ਅਪਣਾ ਲਿਆ। ਲੇਕਿਨ ਇਹ ਬੜੀ ਬਖਸ਼ਿਸ਼ ਹੋਈ ਆ ਵੀ ਜਿਹੜੇ ਅਸੀਂ ਸਾਡੇ ਗੁਰੂ ਸਾਹਿਬ ਦੇ ਸਾਜ਼ ਸਨ, ਅਸੀਂ ਉਹਨਾਂ ਨੂੰ ਵਸਾਰਿਆ ਨਹੀਂ ਹੈ ਅਤੇ ਵਸਾਰਨਾ ਵੀ ਨਹੀਂ ਚਾਹੀਦਾ। ਮੈਂ ਖੁਦ ਹਾਰਮੋਨੀਅਮ ਨਾਲ ਕੀਰਤਨ ਕਰਦੇ ਸਾਂ, ਤਾਨਪੂਰਾ ਵਜਾਉਣ ਲੱਗ ਪਏ, ਸੁਰਮੰਡਲ ਫੜ ਲਿਆ, ਸੁਰਮੰਡਲ ਸੁਰ ਕਰਨਾ ਸਿੱਖ ਲਿਆ, ਸਿੱਖ ਕੇ ਤਾਂ ਬਕਾਇਦਾ ਅਸੀਂ ਸੁਰਮੰਡਲ ਨੂੰ ਟੈਕਨੀਕ ਦੇ ਨਾਲ ਉਹਨੂੰ ਗਾਉਣਾ ਸ਼ੁਰੂ ਕੀਤਾ, ਫਿਰ ਤਾਊ ਸਜਾਉਣ ਲੱਗ ਪਏ, ਦਿਲਰਬਾ ਵਜਾ ਕੇ ਹਰਿਮੰਦਰ ਸਾਹਿਬ 31 ਰਾਗ ਗਾਇਨ ਕਰ ਦਿੱਤੇ ਆ, ਅਤੇ ਇਹ ਹੁਣ ਸਾਨੂੰ ਹਾਰਮੋਨੀਅਮ ਤੋਂ ਇਲਾਵਾ ਵੀ ਸ਼ੌਕ ਆ। ਆਉਣ ਵਾਲੇ ਬੱਚਿਆਂ ਨੂੰ, ਕੀਰਤਨੀਆਂ ਨੂੰ ਤਸੀਂ ਹੀ ਕਹਿੰਦੇ ਹਾਂ ਵੀ ਠੀਕ ਹੈ, ਸਾਜ਼ ਕੋਈ ਮਾੜਾ ਨਹੀਂ ਆ, ਸਾਜ਼ਾਂ ਦੀ ਰਿਸਪੈਕਟ ਕਰਨੀ, ਕਦਰ ਕਰਨੀ। ਗੁਰੂ ਸਾਹਿਬ ਜੀ ਨੇ ਆਪਣੇ ਦਰਬਾਰ ਵਿੱਚ ਕਵੀਆਂ ਦੀ, ਗੁਣੀਜਨਾਂ ਦੀ, ਯੋਧਿਆਂ ਦੀ, ਸਾਜ਼ ਵਜਾਉਣ ਵਾਲਿਆਂ ਦੀ, ਗਾਉਣ ਵਾਲਿਆਂ ਦੀ, ਸਾਰਿਆਂ ਦੀ ਰਿਸਪੈਕਟ ਕਦਰ ਕੀਤੀ ਆ, ਅਤੇ ਸਾਜ਼ ਕੋਈ ਮਾੜਾ ਨਹੀਂ, ਪਰ ਜਿਹੜੇ ਗੁਰੂ ਸਾਹਿਬ ਜੀ ਨੇ ਸਾਨੂੰ ਬਖਸ਼ੇ ਕੀਤੇ ਸਾਜ਼, ਉਹਨਾਂ ਦੀ ਮੁਹਾਰਤ ਹੋਣੀ ਹਰ ਕੀਰਤਨੀਆਂ ਨੂੰ ਲਾਗੂ, ਵੀ ਉਹ ਹਰ ਕੀਰਤਨੀਆਂ ਕੋਸ਼ਿਸ਼ ਕਰਨ ਵੀ ਜ਼ਿੰਦਗੀ ਦੇ ਵਿੱਚ ਰਾਗ ਵੀ ਗਾਉਣ ਅਤੇ ਤਾਲ ਵੱਡੇ ਵੀ ਗਾਉਣ ਅਤੇ ਨਾਲ ਤੰਤੀ ਸਾਜ਼ ਵੀ ਵਜਾਉਣ। ਬੇਸ਼ੱਕ ਹਾਰਮੋਨੀਅਮ ਵਜਾਈ ਜਾਣ, ਪਰ ਨਾਲ ਨਾਲ ਅਭਿਆਸ, ਮਿਹਨਤ ਜਾਰੀ ਰੱਖਣ, ਤਾਂ ਕਿ ਅਸੀਂ ਗੁਰੂ ਸਾਹਿਬ ਦੇ ਪਾਏ ਪੂਰਨਿਆਂ 'ਤੇ ਚੱਲ ਸਕੀਏ। ਬਹੁਤ ਧੰਨਵਾਦ, ਤੁਸੀਂ ਆਏ, ਕੀਮਤੀ ਸਮਾਂ ਕੱਢਿਆ। ਇਹ ਸਨ ਸਿੱਖ ਪੰਥ ਦੇ ਨਾਮਵਾਰ ਪ੍ਰਸਿੱਧ ਕੀਰਤਨੀ ਭਾਈ ਗੁਰਮੀਤ ਸਿੰਘ ਦੀ ਸ਼ਾਂਤ। ਅਗਲੇ ਐਪੀਸੋਡ ਵਿੱਚ ਕਿਸੇ ਹੋਰ ਮਹਾਨ ਸ਼ਖਸੀਅਤ ਨਾਲ ਤੁਹਾਨੂੰ ਮਿਲਾਵਾਂਗਾ। ਉਦੋਂ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।